ਦੋਸਤੋ ਅੱਜ 1947 ਪਾਰਟੀਸ਼ਨ ਦੇ ਸੰਦਰਭ ਦੇ ਵਿੱਚ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਅੱਜ ਮੌਜੂਦ ਹਨ ਅਤੇ ਮੈਂ ਅੱਜ ਤੁਹਾਡੀ ਇਹਨਾਂ ਨਾਲ ਮੁਲਾਕਾਤ ਕਰਾਉਣੀ ਚਾਹੁੰਦਾ ਅਤੇ ਜਿਨ੍ਹਾਂ ਦਾ ਪਿਛਲਾ ਜੋ ਇਹਨਾਂ ਦਾ ਤਾਲੁਕਾਤ ਹੈਗਾ ਉਹ ਪਾਕਿਸਤਾਨ ਦੇ ਨਾਲ ਆ ਅਤੇ ਅੱਜ ਬੜੀ ਕੋਸ਼ਿਸ਼ ਦੇ ਨਾਲ ਮੈਂ ਇਹਨਾਂ ਨੂੰ ਮਿਲਿਆ ਅਤੇ ਅੱਜ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨਾਲ ਅਸੀਂ ਇਹਨਾਂ ਦੀਆਂ ਪੁਰਾਣੀਆਂ ਯਾਦਾਂ 'ਚ ਤਾਜ਼ਾ ਕਰੀਏ ਅਤੇ ਮੇਰਾ ਨਾਮ ਹੈ ਵਰਿੰਦਰ ਡਾਬਰੀ ਅਤੇ ਅਸੀਂ ਅੰਕਲ ਜੀ ਉਹਨਾਂ ਨਾਲ ਗੱਲਬਾਤ ਸਟਾਰਟ ਕਰਦੇ ਹਾਂ। ਅੰਕਲ ਜੀ ਪਹਿਲਾਂ ਆਪਣਾ ਨਾਂ ਦੱਸਿਓ ਕੀ ਆ? ਮੇਰਾ ਨਾਂ ਜੀ ਸਵਰਨ ਦਾਸ ਪਰਦੇਸੀ। ਸਵਰਨ ਦਾਸ ਪਰਦੇਸੀ, ਤੁਹਾਡਾ ਪਿਛਲਾ ਪਿੰਡ ਕਿਹੜਾ? ਪਾਕਿਸਤਾਨ 'ਚ? ਪਾਕਿਸਤਾਨ 'ਚ, ਹਾਂਜੀ। ਪਾਕਿਸਤਾਨ ਦੇ ਵਿੱਚ ਪਿੰਡ ਸਾਡਾ ਸੀਗਾ ਚੱਕ 68। ਚੱਕ 68, ਅੱਛਾ ਜੀ। ਅਤੇ ਤਹਿਸੀਲ ਸੀਗੀ, ਡਿਸਟ੍ਰਿਕਟ ਸੀ ਲਾਇਲਪੁਰ। ਲਾਇਲਪੁਰ, ਅੱਛਾ ਜੀ। ਤਹਿਸੀਲ ਜੜ੍ਹਾਂ ਵਾਲਾ ਸੀ। ਜੜ੍ਹਾਂ ਵਾਲਾ, ਅੱਛਾ ਜੀ। ਅਵਗਤ ਬੰਗਲੇ ਦੇ ਕੋਲ ਸੀ। ਅਤੇ ਜਿਹੜੇ ਅੰਕਲ ਆਪਣੇ ਦੂਸਰੇ ਹੋਣੀ ਆ ਸੋਹਪਾਲ ਹੋਣੀ, ਉਹ ਵੀ ਉੱਥੇ ਲੱਗ ਗਏ ਸੀਗੇ? ਇਹ ਦੂਰ ਸੀਗੇ। ਅੱਛਾ ਜੀ, ਇਹ ਚੱਕ 64 'ਚ ਸੀਗੇ? ਆਹ, ਅੱਛਾ। ਅਤੇ ਤੁਹਾਡੇ ਹੋਰ ਨਾਲ ਦੇ ਕਿਹੜੇ ਕਿਹੜੇ ਪਿੰਡ ਸੀਗੇ? ਸਾਡੇ ਕੋਲ ਪਿੰਡ ਦੇ ਅਸੀਂ ਬੈਠਾ 18 ਸਾਡਾ ਸੀ, ਮੈਂ 18 ਦੱਸਿਆ ਨਾ। ਹਾਂਜੀ। ਆਹੋ, 64 ਸੀ, 65 ਸੀ, 64 ਸੀਗਾ। ਅੱਛਾ ਜੀ। ਜਿਹੜੇ ਤਾਂ ਪਿੰਡ ਤੁਰੇ ਗਿੱਦੜ ਪਿੰਡੀ ਸੀਗੀ। ਅੱਛਾ ਜੀ, ਹਾਂਜੀ। ਅਤੇ ਇਹਨੂੰ ਕੋਈ ਪਿੰਡ ਦਾ ਨਾਮ ਵੀ ਰੱਖਿਆ ਸੀ ਕੁਛ, ਵੀ ਚੱਕ ਦਾ ਨਾਂ ਹੀ ਚੱਲਦਾ ਸੀ? ਨਹੀਂ, ਚੱਕ ਦਾ ਨਾਂ ਹੈ, 68 ਚੱਕ ਚੱਲਦਾ। 68 ਚੱਕ। ਅੱਛਾ, ਕਿੰਨੀ ਕੁ ਆਬਾਦੀ ਸੀ ਪਿੰਡ ਦੀ? ਆਬਾਦੀ ਬਹੁਤ ਵੱਡਾ ਪਿੰਡ ਸੀਗਾ। ਅੱਛਾ ਜੀ। ਸੈਂਟਰ 'ਚ ਇੱਕ ਬਹੁਤ ਵੱਡਾ ਜਾਣੀ ਖੂਹ ਸੀ। ਅੱਛਾ ਜੀ। ਕਿਉਂਕਿ ਉੱਥੇ ਖੂਹ ਵੀ ਇਕੱਠੇ ਹੁੰਦੇ ਸੀ। ਅੱਛਾ ਜੀ। ਅਤੇ ਬਹੁਤ ਵੱਡਾ ਖੂਹ ਸੈਂਟਰ 'ਚ ਇੱਕ ਬੱਸ ਸੀਗਾ ਸਾਡੇ ਜਾਣੀ ਤਾਂ ਅਸੀਂ ਵਿੱਚ ਇੱਦਾਂ 4 ਸੜਕਾਂ ਸੀ ਵੜੀਆਂ। ਅੱਛਾ ਜੀ। ਅਤੇ ਉਹਦੇ ਸੈਂਟਰ ਦੇ ਵਿੱਚ ਨਾ ਪਿੰਡ ਦੇ ਬਹੁਤ ਬੜਾ ਖੂਹ ਸੀ, ਉੱਚੀ ਜਾਣੀ ਬਣਾ ਕੇ ਨਾ, ਤਾਂ ਉੱਥੇ ਉੱਪਰ ਹਲਟੀ ਸੀ ਲੱਗੀ ਹੋਈ। ਅੱਛਾ ਜੀ। ਅਤੇ ਉੱਥੇ ਫਿਰ ਉਹ ਜਾਣੀ ਉਹ ਚੋਟੀ ਦੇ ਨਾਲ ਨਾ ਜਾਨਵਰ ਦੇ ਨਾਲ, ਅੱਛਾ ਜੀ, ਉਹ ਪਾਣੀ ਕੱਢਦੇ ਸੀ। ਤਾਂ ਪਾਣੀ ਕੱਢਦੇ ਸੀ। ਅੱਛਾ ਜੀ। ਥੱਲੇ ਸਾਰੀਆਂ ਟੂਟੀਆਂ ਲੱਗੀਆਂ ਸੀ। ਅੱਛਾ ਜੀ। ਨਹਾਉਣ ਨਹੁਣ ਵਾਸਤੇ, ਪਾਣੀ ਲੈਣ ਵਾਸਤੇ। ਅੱਛਾ ਜੀ। ਆਹ, ਇਹ ਪਿੰਡ ਦੇ ਸੈਂਟਰ ਦੇ ਵਿੱਚ ਸੀਗਾ? ਇਹ ਪਿੰਡ ਦੇ ਸੈਂਟਰ ਸੀਗਾ। ਅੱਛਾ ਜੀ। ਇੱਕ ਫਿਰ ਸਾਡੇ ਪਿੰਡ ਜਾਂ ਸਾਡੇ ਇੱਧਰ ਵੀ ਆਪਣੇ ਮੁਹੱਲੇ ਦੇ ਵਿੱਚ ਜਨਰਲ ਰਵਿਦਾਸ ਮੁਹੱਲਾ ਸੀ। ਅੱਛਾ ਜੀ। ਇਹਦੇ ਵਿੱਚ ਵੀ ਖੂਹ ਸੀ ਆਪਣਾ। ਅੱਛਾ ਜੀ। ਇਹ ਵੱਖਰੇ ਖੂਹ ਸੀਗੇ ਰਵਿਦਾਸੀਆਂ ਦੇ? ਰਵਿਦਾਸੀਆਂ ਦੇ ਵੱਖਰਾ ਸੀ। ਅਤੇ ਤੁਸੀਂ ਉਹ ਖੂਹ 'ਤੇ ਜਾ ਸਕਦੇ ਸੀ? ਜਾ ਸਕਦੇ ਸੀ। ਅੱਛਾ, ਉਹ ਵੀ ਇੱਧਰੋਂ ਪਾਣੀ ਪੀ ਲੈਂਦੇ ਸੀ? ਉਹ ਵੀ ਆ ਜਾਂਦੇ ਸੀ, ਪਾਣੀ ਤਾਂ ਘੱਟ ਪੀਂਦੇ ਸੀ। ਅੱਛਾ ਜੀ। ਪਰ ਸਾਡਾ, ਕਿਉਂਕਿ ਸਾਡੇ ਪਿਤਾ ਜੀ ਦਾ ਬਹੁਤ ਕੰਮ ਠੀਕ ਸੀ। ਅੱਛਾ ਜੀ। ਔਰ ਰਾਮ ਧੰਨ ਉਹਨਾਂ ਦੇ ਨਾਂ ਸੀ, ਬਸ ਰਾਮ ਸਿੰਘ ਸੀਗਾ ਸਰਦਾਰ ਜੀ। ਅੱਛਾ ਜੀ। ਟੂਰਾ। ਅੱਛਾ ਜੀ। ਅਤੇ ਉਹਨਾਂ ਦਾ ਕੰਮ ਸੀਗਾ ਆਪਣਾ ਕੱਪੜੇ ਕੱਪੜੇ ਕੰਮ ਕਈ ਸੀ ਜੀ ਸਾਡਾ, ਖੱਡੀਆਂ ਸਾਡੀਆਂ 16 ਸੀਗੀਆਂ। ਅੱਛਾ ਜੀ। ਜਿੱਥੇ ਕਿ ਸਾਰੇ ਸਾਡੇ ਜਿਹੜੇ ਕਰਦੇ ਸੀ ਨਾ ਤਾਏ ਚਾਚਿਆਂ ਦੇ ਲੜਕੇ, ਹਾਂਜੀ, ਉਹ ਸਾਡੀਆਂ ਖੱਡੀਆਂ 'ਤੇ ਕੰਮ ਕਰਦੇ ਸੀ। ਖੱਡਾ ਸਾਡੇ ਪਿਤਾ ਜੀ ਨੇ ਉਸ ਵੇਲੇ ਜਿਹੜਾ ਕੋਟਾ ਹੁੰਦਾ ਸੀ ਨਾ ਸੂਤ ਦਾ, ਹਾਂਜੀ, ਉਹ ਮਨਜ਼ੂਰ ਕਰਵਾਇਆ ਸੀ। ਅੱਛਾ ਅੱਛਾ, ਉਹ ਠੇਕੇਦਾਰ ਹੋਣੇ ਆ? ਆਹੋ। ਅਤੇ ਉਹ ਫਿਰ ਇਸ ਕਰਕੇ ਸਾਡੀਆਂ ਫਿਰ 4 ਸੀ, ਇੱਕ ਦਰਜੀ ਦੀ ਦੁਕਾਨ ਸੀ। ਅੱਛਾ ਜੀ। ਇੱਕ ਸਾਡੀ ਕਰਿਆਨੇ ਦੀ ਦੁਕਾਨ ਸੀ। ਅੱਛਾ ਜੀ। ਅਤੇ ਫਿਰ ਪਿਤਾ ਜੀ ਦਾ ਜਾਣੀ ਕੰਮ ਬਹੁਤ ਚੰਗਾ ਸੀਗਾ। ਅੱਛਾ ਜੀ। ਅਤੇ ਜਿਸ ਕਰਕੇ ਸਾਡੇ ਜਾਣੀ ਕਾਫੀ ਫਿਰ 4-5 ਘਰਾਂ ਦੇ ਨਾ ਸਾਡੇ ਮੁਹੱਲੇ ਦੇ ਹੀ, ਹਾਂਜੀ, ਉਹ ਸਾਡੇ ਜਾਣੀ ਕੰਮ ਕਰਦੇ ਸੀ ਖੱਡੀਆਂ 'ਤੇ ਵੀ ਨਾ। ਅੱਛਾ ਜੀ। ਕੰਮ ਕਰਦੇ ਸੀ। ਅੱਛਾ ਜੀ। ਹੋਰ ਕਿਹੜੀਆਂ ਕਿਹੜੀਆਂ ਬਰਾਦਰੀਆਂ ਸੀਗੀਆਂ ਤੁਹਾਡੇ ਪਿੰਡ 'ਚ? ਸਾਡੇ ਪਿੰਡ ਦਾ ਬਰਾਦਰੀਆਂ ਸਾਰੀਆਂ ਸੀਗੀਆਂ, ਅਤੇ ਆਪਣੇ ਸਿੱਖ ਵੀ ਸੀਗੇ। ਅੱਛਾ ਜੀ। ਜੱਟ ਸਿੱਖ ਸੀਗੇ? ਜੱਟ ਸਿੱਖ। ਅੱਛਾ ਜੀ। ਹਿੰਦੂ ਵੀ ਸੀਗੇ? ਹਿੰਦੂ ਵੀ ਸੀਗੇ। ਅੱਛਾ ਜੀ। ਫਿਰ ਆਪਣੇ ਹੋਰ ਜਮਾਂਦਾਰ ਵੀ ਸੀਗੇ, ਵਾਲਮੀਕੀ। ਅੱਛਾ ਜੀ। ਉਹ ਤਾਂ ਅਸੀਂ ਆਪਣੇ ਨਾਲ ਹੀ ਰੱਖੇ ਸੀ। ਅੱਛਾ ਜੀ। ਨਾਲ ਦਾ ਮੁਹੱਲਾ ਹੀ। ਅੱਛਾ ਜੀ। ਅਸੀਂ ਕਿਹਾ ਤੁਸੀਂ ਉਹ ਜਰਾ ਕੇ ਵਿਚਾਰੇ ਥੋੜ੍ਹੇ ਜਿਹੇ ਹਿਸਕਿਆਂ ਲਿਆਉਂਦੇ ਸੀਗੇ। ਅੱਛਾ ਜੀ। ਪਰ ਮੇਰੀ ਉਸ ਵੇਲੇ ਵੀ ਜਾਣੀ ਜੀ ਲਾਈਫ, ਮੈਂ ਉਹ ਪਹਿਲਾਂ ਤਾਂ ਕੁਦਰਤੀ ਮਾਲਕ ਦੀ ਦੇਣ ਆ, ਹਾਂਜੀ, ਕਿ ਮੈਂ ਸੋਸ਼ਲ ਲਾਈਫ ਰੱਖੀ ਆ। ਹਾਂਜੀ।
ਕਿਉਂਕਿ ਸਾਡੇ ਪਿਤਾ ਜੀ ਦਾ ਕੰਮ ਬੜਾ ਸੀ ਅਤੇ ਮਸ਼ਹੂਰ ਬੜੇ ਸੀਗੇ। ਅੱਛਾ ਜੀ। ਰਾਮ ਸਿੰਘ ਟੂਰਾ। ਰਾਮ ਸਿੰਘ ਟੂਰਾ ਸੀ ਨਾਂ ਉਹਨਾਂ ਦਾ। ਅੱਛਾ ਜੀ। ਅਤੇ ਤੁਸੀਂ ਆਪਣਾ ਨਾਂ ਜਿਹੜਾ ਪਰਦੇਸੀ ਤੁਸੀਂ ਰੱਖਿਆ, ਇਹ ਕਦੋਂ ਤੁਹਾਡਾ ਨਾਂ ਰੱਖਿਆ? ਇਹ ਮੈਂ ਪੋਇਟਰੀ ਲਿਖਦਾ ਸੀ। ਅੱਛਾ ਅੱਛਾ। ਫਿਰ ਮੈਂ ਉਹਦਾ ਨਾਂ ਫਿਰ ਮੈਂ ਆਪਣੇ ਖਾਲਸ ਦੇ ਵਿੱਚ ਪਰਦੇਸੀ ਕਰਤਾ। ਅੱਛਾ ਜੀ। ਕਵਿਤਾਵਾਂ ਲਿਖਦੇ ਸੀ। ਹਾਂਜੀ। ਅੱਛਾ ਅੱਛਾ। ਅਤੇ ਤੁਹਾਡੀ ਮਾਤਾ ਜੀ ਦਾ ਕੀ ਨਾਂ ਸੀ? ਮਾਤਾ ਜੀ ਦਾ ਨਾਂ ਸਾਡੇ ਦਾ ਸੀਗਾ। ਮਾਤਾ ਜੀ ਦਾ ਨਾਂ ਸੀ ਸਾਡੇ ਦਾ, ਅੱਜ ਮੈਨੂੰ ਨਾ ਅੱਜ ਸ਼ਾਂਤੀ ਦੇਵੀ। ਸ਼ਾਂਤੀ ਦੇਵੀ। ਅੱਛਾ ਅੱਛਾ। ਤੇ ਉਹ ਪਿਤਾ ਜੀ ਸਾਡੇ ਰਾਮ ਸਿੰਘ ਟੂਰਾ। ਅੱਛਾ ਜੀ। ਉਹ ਤਾਂ ਸਰਦਾਰ ਸੀਗਾ ਨਾ। ਹਾਂਜੀ। ਅੱਛਾ ਅੱਛਾ ਅੱਛਾ। ਅੱਛਾ ਪਹਿਲਾਂ ਤੁਸੀਂ ਵੀ ਸਰਦਾਰ ਸੀ? ਮੈਂ ਵੀ ਸਰਦਾਰ ਹੀ ਬਣਿਆ। ਅੱਛਾ ਅੱਛਾ। ਠੀਕ ਆ ਠੀਕ ਆ। ਫਿਰ ਮੈਂ ਇੱਕ ਦਫਾ ਉਹਨਾਂ ਵੀ ਸੀ ਪਰ ਸਰਦਾਰ ਸੀਗਾ। ਹਾਂਜੀ। ਪਰ ਅਸੀਂ ਦਿੱਲੀ ਆ ਗਏ। ਅੱਛਾ ਜੀ। ਉਹ ਸਾਡੇ ਮਾਸਟਰ ਸਾਧੂ ਰਾਮ ਸੀ ਨਾ ਫੁਵਾੜੇ ਦਾ। ਹਾਂਜੀ। ਐਮ ਪੀ ਮੇਰਾ ਸਾਡੇ ਜੀਜਾ ਸੀ। ਅੱਛਾ ਜੀ। ਅਤੇ ਅਸੀਂ ਗਏ ਤਾਂ ਕਹਿੰਦੇ ਵੀ ਕੱਲ੍ਹ ਨੂੰ ਆਈ ਤਰਕ ਤਾਂ ਪਾਰਲੀਮੈਂਟ ਦਿਖਾਉਣਾ। ਅੱਛਾ ਜੀ। ਮੈਂ ਕਿਹਾ ਚੰਗਾ, ਮੈਂ ਇਹਨੂੰ ਵੀ ਨਾਲ ਲੈ ਗਿਆ। ਅੱਛਾ ਜੀ। ਮੇਰੇ ਰੱਖੇ ਸੀ ਕੇਸ। ਅੱਛਾ ਜੀ। ਅਤੇ ਜਦੋਂ ਅਸੀਂ ਗੇਟ ਦੇ ਅੰਦਰ ਜਾਣ ਲੱਗੇ। ਅੱਛਾ ਜੀ। ਉਹਨਾਂ ਨੇ ਰੋਕ ਲਿਆ। ਅੱਛਾ ਜੀ। ਕਹਿੰਦੇ ਤੁਹਾਡਾ ਨਾਂ ਦਾਸ ਆ। ਅੱਛਾ। ਤੁਸੀਂ ਕੇਸ ਰੱਖੇ ਹੋਏ ਆ। ਅੱਛਾ। ਉਹਨਾਂ ਦਿਨਾਂ 'ਚ ਮੁਸਲਮਾਨਾਂ ਦਾ ਅਤੇ ਕੁਛ ਥੋੜ੍ਹਾ ਜਿਹਾ ਰੌਲਾ ਹੋ ਗਿਆ ਸੀਗਾ। ਅੱਛਾ ਜੀ। ਅਤੇ ਉਹ ਕਹਿੰਦੇ ਵੀ ਤੁਸੀਂ ਤਾਂ ਜਾਸੂਸ ਆ ਪਾਕਿਸਤਾਨੀ। ਅੱਛਾ। ਉਹ ਮੈਂ ਕਿਹਾ ਮੈਂ ਗੌਰਮੈਂਟ ਆਫ ਇੰਡੀਆ 'ਚ ਕੰਮ ਕਰਦਾ, ਆਹ ਮੇਰੇ ਹੈਗਾ, ਆਹ ਮੇਰੀ ਆਈ ਡੀ ਹੈ, ਤੁਸੀਂ ਮੈਨੂੰ ਕਿੱਦਾਂ ਕਰ ਸਕਦੇ ਹੋ? ਹਾਂਜੀ। ਕਹਿੰਦੇ ਨਹੀਂ ਜੀ, ਨੇ ਤੁਸੀਂ ਕਿ ਜਾਸੂਸ ਆ। ਅੱਛਾ। ਇੰਡੀਅਨ ਪਾਕਿਸਤਾਨ ਜਾਸੂਸ ਆ। ਅੱਛਾ ਜੀ। ਮੈਂ ਕਿਹਾ ਵੀ ਤੁਹਾਨੂੰ ਕਹਦਾ, ਮੈਂ ਕਿਹਾ ਵੀ ਸਾਡੇ ਇੱਕ ਮਿੰਟ ਰੁਕੋਗੇ? ਕੋਈ ਨਹੀਂ ਕੋਈ ਨਹੀਂ, ਤੁਸੀਂ ਦੇ ਦਿਓ, ਦਵਾਈ ਦੇ ਦਿਓ, ਕੋਈ ਨਹੀਂ, ਟਾਈਮ ਹੋ ਗਿਆ। ਹਾਂਜੀ ਹਾਂਜੀ। ਅੱਜ ਅਸਲ 'ਚ ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ, ਨਹੀਂ ਤਾਂ ਮੈਂ ਗੱਲਾਂ ਤਾਂ ਕਰਦਾ ਤੁਹਾਨੂੰ ਬਹੁਤ। ਹਾਂਜੀ। ਕੋਈ ਨਹੀਂ ਕੋਈ ਨਹੀਂ, ਆਪਾਂ ਕਰਦੇ ਹਾਂ ਜੀ ਗੱਲਾਂ, ਕੋਈ ਨਹੀਂ। ਸਾਡੇ ਲਈ ਤਾਂ ਇਹ ਬਹੁਤ ਕੀਮਤੀ ਗੱਲਾਂ ਜੀ ਤੁਹਾਡੀਆਂ। ਕੁਛ ਕਰ ਰਹੇ ਤੁਸੀਂ? ਹਾਂਜੀ। ਅੱਛਾ, ਉੱਥੇ ਦੱਸੋ ਪਹਿਲਾਂ ਜਿਹੜਾ ਤੁਹਾਡਾ ਠਾਠ ਚੱਕ ਸੀਗਾ, ਉੱਥੇ ਦਾ ਰਹਿਣ ਸਹਿਣ ਕਿੱਦਾਂ ਦਾ ਸੀਗਾ ਬਾਕੀ ਲੋਕਾਂ ਦਾ? ਬਾਕੀ ਵੀ ਲੋਕਾਂ ਦਾ ਸਾਡੇ ਜਾਣੀ ਤਿੰਨ ਗਲੀਆਂ ਸੀ ਇਸ ਤਰ੍ਹਾਂ ਪੱਕੀਆਂ। ਅੱਛਾ ਜੀ। ਜਿਹੜਾ ਸਾਡੇ ਪਿਤਾ ਜੀ ਨੇ ਕੋਟਾ ਮਨਜ਼ੂਰ ਕਰਵਾਇਆ ਸੀ ਉਹਨਾਂ ਦਿਨਾਂ 'ਚ ਕੋਟਾ ਨਹੀਂ ਮਿਲਦਾ ਸੀਗਾ। ਅੱਛਾ ਜੀ। ਉਹ ਜਿਹੜਾ ਸੂਦ ਦਾ। ਅੱਛਾ ਜੀ। ਸਾਡੇ ਪਿਤਾ ਜੀ ਨੇ ਕੋਟਾ ਮਨਜ਼ੂਰ ਕਰਵਾਇਆ। ਅੱਛਾ ਜੀ। ਅਤੇ ਜਿਹੜਾ ਪੰਜ ਪਿੰਡਾਂ ਨੂੰ ਜਾਣੀ ਹੋਰ ਵੀ ਨਾਲ ਮਨਜ਼ੂਰ ਕਰਵਾਇਆ ਉਹਨਾਂ ਨੇ। ਅੱਛਾ ਜੀ। ਅਤੇ ਉਹ ਫਿਰ ਖੱਡੀਆਂ ਜ਼ਿਆਦਾ ਸੀ। ਅੱਛਾ ਜੀ। ਸਾਡਾ ਕੰਮ ਜਾਣੀ ਥੋੜ੍ਹਾ ਜਿਹਾ ਮੋਤੀਆਂ ਦਾ ਵੀ ਹੈਗੇ ਸੀ, ਤਾਂ ਤਿੰਨ ਚਾਰ ਘਰ ਮੋਤੀਆਂ ਦੇ ਵੀ ਜਿਹੜੇ ਚੰਮ ਦਾ ਕੰਮ ਕਰਦੇ ਸੀ, ਜੁੱਤੀਆਂ ਬਣਾਉਣ ਦਾ। ਹਾਂਜੀ। ਅੱਛਾ ਜੀ। ਪਰ ਬਹੁਤ ਘੱਟ ਸੀਗੇ। ਅੱਛਾ ਜੀ। ਜ਼ਿਆਦਾ ਖੱਡੀਆਂ ਦੇ, ਜ਼ਿਆਦਾ ਖੱਡੀਆਂ ਦੇ ਸੀ। ਕਪਾਹ ਉੱਥੇ ਬਹੁਤ ਹੁੰਦੀ ਸੀ ਤੁਹਾਡੇ ਇਲਾਕੇ 'ਚ? ਅੱਛਾ ਜੀ। ਕਪਾਹ ਬਹੁਤ ਸੀ, ਕਣਕ ਬੜੀ ਸੀ। ਅਤੇ ਤੁਸੀਂ ਪੜ੍ਹੇ ਵੀ ਹੋ ਉਸ ਵੇਲੇ ਕਿਤੇ? ਮੈਂ ਉਸ ਵੇਲੇ ਪੜ੍ਹਦਾ ਸੀ ਜੀ, ਪਹਿਲਾਂ ਪੰਜਵੀਂ ਤੱਕ ਪੜ੍ਹਿਆ। ਅੱਛਾ ਜੀ। ਪਿੰਡ ਦੇ ਸਕੂਲ 'ਚ। ਅੱਛਾ। ਠਾਠ ਚੱਕ 'ਚ? ਠਾਠ ਚੱਕ, ਜਿਹੜਾ ਕਿ ਗੁਰਦੁਆਰਾ ਸੀ ਉਹਦੇ ਨਾਲ ਹੀ ਸਕੂਲ ਸੀ। ਅੱਛਾ ਜੀ। ਸੜਕਾਂ ਤਕਰੀਬਨ ਸੀਗੀਆਂ ਜੀ 30-30 ਫੁੱਟ ਤੋਂ ਜ਼ਿਆਦਾ ਹੀ ਸੀ ਜਿਹੜੀ ਸੜਕਾਂ ਸੀ ਬਣੀਆਂ, ਸੜਕਾਂ ਜਿਹੜੀਆਂ ਸੀ ਨਾ 30-30, 35-35 ਫੁੱਟ ਤੋਂ ਜ਼ਿਆਦਾ ਹੀ ਜਾਣੀ ਸਾਰੇ ਇੱਦਾਂ ਚਾਰ ਸੀਗੀਆਂ। ਹਾਂਜੀ। ਗੱਬੇ ਵੱਡਾ ਉਹ ਜਿਹੜਾ ਸੀ ਪਾਣੀ ਵਾਲਾ ਖੂਹ। ਹਾਂਜੀ। ਅਤੇ ਉਹਦੇ ਚਾਰੇ ਪਾਸੇ ਮਹੱਲੇ ਸੀਗੇ। ਅੱਛਾ ਜੀ। ਉਹਨਾਂ 'ਚ ਵੀ ਕਈਆਂ 'ਚ ਤਾਂ ਸੀਗਾ ਬਿਲਕੁਲ ਬੰਦ ਬਾਗ, ਗੇਟ ਲੱਗ ਜਾਂਦਾ ਸੀ ਰਾਤ ਨੂੰ। ਅੱਛਾ ਅੱਛਾ। ਜਿਹੜੀ ਦੁਨੀਆ ਬੜੀ ਖੁਸ਼ਹਾਲ ਸੀ ਜੀ। ਅੱਛਾ ਜੀ। ਅਤੇ ਲੰਬੜਦਾਰ ਵੀ ਸੀਗੇ ਪਿੰਡ 'ਚ? ਲੰਬੜਦਾਰ ਸੀਗੇ ਸਾਡੇ। ਕੌਣ ਕੌਣ ਸੀਗਾ ਲੰਬੜਦਾਰ? ਹੁਣ ਮੈਂ ਨਾਂ ਤਾਂ ਯਾਦ ਨਹੀਂ ਪਏ। ਅੱਛਾ ਜੀ। ਇੱਕ ਸਾਡੇ ਜਿਹੜਾ ਸੀ ਜਿਹੜਾ ਪਿੰਡ ਦਾ ਲੰਬੜਦਾਰ ਸੀਗਾ, ਅਤੇ ਸਾਡੇ ਪਿਤਾ ਜੀ ਵੀ ਤਾਂ ਲੰਬੜਦਾਰ ਰਹੇ ਆ। ਅੱਛਾ ਜੀ। ਆਹੋ। ਪਰ ਫਿਰ ਇਹਨਾਂ ਤਾਂ ਜਿਸ ਵੇਲੇ ਫਿਰ ਜ਼ਿਆਦਾ ਇਹਨਾਂ ਨੂੰ ਆਹ ਕੰਮ ਖੜੀਆਂ, ਇਹਨਾਂ ਨੂੰ ਕੋਟਾ ਕਾਟਾ ਮਨਜ਼ੂਰ ਕਰਾਉਣਾ ਪੈ ਜਾਂਦਾ ਸੀ ਦੌੜ ਭੱਜ ਪੂਰੀ ਦੀ। ਹਾਂਜੀ। ਫਿਰ ਇਹਨਾਂ ਨੇ ਇੱਕ ਹੋਰ ਸੁਰਜਨ ਸਿੰਘ ਸੀਗਾ। ਅੱਛਾ ਜੀ। ਤਾਏ ਦਾ ਮੁੰਡਾ। ਅੱਛਾ। ਫਿਰ ਉਹ ਤੁਹਾਡੇ ਤਾਏ ਦਾ ਮੁੰਡਾ? ਅੱਛਾ ਜੀ। ਉਹ ਫਿਰ ਲੰਬੜਦਾਰ ਬਣਿਆ। ਅੱਛਾ ਅੱਛਾ। ਅਤੇ ਜਿਹੜੀਆਂ ਛੋਟੀਆਂ ਜਾਤਾਂ ਸੀਗੀਆਂ ਇਹਨਾਂ ਨੂੰ ਲੰਬੜਦਾਰੀ ਮਿਲ ਜਾਂਦੀ ਸੀ ਉੱਥੇ? ਅੱਛਾ। ਕੋਈ ਸਾਡੇ ਪਿੰਡ ਦੇ ਵਿੱਚ? ਹਾਂਜੀ। ਬਾਕੀ ਨਹੀਂ ਮੈਂ ਕਹਿ ਸਕਦਾ। ਹਾਂਜੀ। ਸਾਡੇ ਪਿੰਡ 'ਚ ਅਸੀਂ ਕੋਈ ਵੀ ਜਾਣੀ
ਇੱਦਾਂ ਦਾ ਭਿੰਨ ਭੇਜ ਤਾਂ ਸੀਗੀ, ਹਾਂਜੀ, ਪਰ ਸਾਡੇ ਚੂੰਕਿ ਬਹੁਤ ਤਕੜੇ ਕੰਮ ਕਰ ਸੀਗੇ, ਹਾਂਜੀ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਸੀ। ਅੱਛਾ ਜੀ। ਬਿਲਕੁਲ ਇਹ ਨਹੀਂ ਵੀ ਕਿਸੇ ਦੀ ਤੁਸੀਂ ਗੁਲਾਮੀ ਕਰੋ, ਹਾਂਜੀ, ਇੱਦਾਂ ਦੀ ਗੱਲ ਨਹੀਂ ਸੀ, ਕਿਉਂਕਿ ਤੁਹਾਡਾ ਆਪਣਾ ਤੁਹਾਡੇ ਕੋਲ ਹੁਨਰ ਆ ਗਿਆ ਨਾ, ਹੁਨਰ ਸਾਰੇ ਪਾਸੇ, ਕਿਉਂ ਖੱਡੀਆਂ ਸਾਡੀਆਂ ਕਦਰਤਾ ਸੀਗਾ, ਹਾਂਜੀ, ਕੋਟਾ ਮਨਜ਼ੂਰ ਸੀਗਾ, ਹਾਂਜੀ, ਅਤੇ ਸਾਡੇ ਤਾਂ ਜਾਣੀ ਇੱਥੋਂ ਸਹਾਰਨਪੁਰੋਂ ਨਹੀਂ ਸਹਾਰਨਪੁਰੋਂ ਸ਼ਾਇਦ ਜਾਂਦੇ ਸੀ। ਅੱਛਾ ਜੀ। ਜਿਹੜੇ ਉੱਥੇ ਕੱਪੜਾ ਖਰੀਦਦੇ ਸੀ। ਅੱਛਾ ਜੀ। ਕੱਪੜਾ ਜਿਹੜਾ ਬਣਾਉਂਦੇ ਸੀਗੇ। ਠੀਕ ਆ ਜੀ, ਠੀਕ ਆ ਜੀ। ਸੋ ਇਹ ਆ ਕਿ ਸਾਡੇ ਨਾਲੇ ਪਿਤਾ ਜੀ ਸਾਡੇ ਨਾ ਜਿਹੜੇ ਸੀਗੇ ਇਹ ਵੀ ਬੜੇ ਸੋਸ਼ਲੀ ਸੀਗੇ। ਅੱਛਾ ਜੀ, ਤੁਹਾਡੇ ਵਾਂਗੂ ਸੀ। ਫਿਰ ਇਹ ਜ਼ਿਆਦਾ ਜਾਣੀ ਸੇਵਾ 'ਚ ਵੀ ਸੀਗੇ। ਠੀਕ ਆ। ਅਤੇ ਪੰਜਵੀਂ ਤੋਂ ਬਾਅਦ ਫਿਰ ਤੁਸੀਂ ਕਿਹੜੇ ਸਕੂਲੇ ਗਏ ਜੀ? ਫਿਰ ਪੰਜਵੀਂ ਉੱਥੇ ਤੱਕ ਸੀਗੀ, ਫਿਰ ਮੈਂ ਪਿੰਡ ਉੱਥੇ ਸੀ, ਫਿਰ ਅਵਗਤ ਬੰਗਲੇ। ਅਵਗਤ ਬੰਗਲੇ ਅਵਗਤ ਬੰਗਲੇ ਸੀ ਉੱਥੋਂ, ਅਵਗਤ ਬੰਗਲੇ ਪੰਜਵੀਂ 'ਚ ਫਿਰ ਜਾਣਾ ਪਿਆ ਨਾ। ਉੱਥੇ ਜਿਹੜੀਆਂ ਜਾਮਣਾਂ ਲੱਗੀਆਂ ਨਾ ਤੁਹਾਡੇ, ਹਾਲੇ ਵੀ ਹੈਗੀਆਂ ਉਹ, ਤੁਹਾਡੇ ਅਵਗਤ ਬੰਗਲੇ ਸਕੂਲ ਆ ਨਾ ਜਿਹੜਾ, ਉੱਥੇ ਜਾਮਣ ਦਾ ਦਰਖਤ ਹਲੇ ਹੈਗਾ, ਤੇ ਉਹੀ ਜਿਹੜੇ ਉੱਥੇ ਨਾ ਟੇਬਲ ਪਏ ਆ ਕੀ ਉਸੇ ਟਾਈਮ ਦੇ ਪਏ ਆ ਤੁਹਾਡੇ ਟਾਈਮ ਦੇ, ਹਾਲੇ ਵੀ ਉੱਥੇ ਹੈਗੇ ਆ। ਹਾਂਜੀ, ਨਾਮ ਵੀ ਲਿਖਿਓ ਉੱਥੇ ਸਾਰਿਆਂ ਦੇ, ਤੁਹਾਡੇ ਜਿਹੜੇ ਟੀਚਰ ਸੀਗੇ ਨਾ। ਬੜਾ ਦਿਲ ਕਰਦਾ ਜਾਣੇ, ਦੇਖੋ ਜੀ ਸਕੂਲ ਬੜਾ ਸੀ, ਹਾਂਜੀ, ਲੈਲਪੁਰ ਤੋਂ ਜਿਹੜਾ ਵਾਲਣ ਸੜਕ ਜਾਂਦੀ ਸੀ ਬੜੀ, ਜਿਸ ਵੇਲੇ ਜਾਣੀ ਹੁੰਦੀ ਸੀ ਨਾ ਇਬਾਰਤ ਵਗੈਰਾ ਜਾਂ ਹੁੰਦੀ ਸੀ ਸਵੇਰੇ ਸਵੇਰੇ ਪ੍ਰੇਅਰ, ਹਾਂਜੀ, ਤਾਂ ਲੋਕ ਜਾਣੀ ਸੜਕ ਤੇ ਜਾਂਦੇ ਜਾਂਦੇ ਖੜੇ ਹੋ ਕੇ ਸੁਣਦੇ ਸੀ। ਅੱਛਾ ਜੀ। ਤੇ ਜਾਣੀ ਦੇਖਦੇ ਸੀਗੇ, ਕੁੜੀਆਂ ਮੁੰਡੇ ਇਕੱਠੇ ਪੜ੍ਹਦੇ ਸੀ, ਕੁੜੀਆਂ, ਹਾਂ ਕੁੜੀਆਂ ਵੀ ਸੀਗੀਆਂ। ਅੱਛਾ ਜੀ। ਪਰ ਕੁੜੀਆਂ ਘੱਟ ਸੀ, ਘੱਟ ਸੀ, ਘੱਟ ਪੜ੍ਹਾਉਂਦੇ ਸੀ। ਲਾਈਫ ਉੱਥੇ ਦੀ ਜਿਹੜੀ ਗੁਜ਼ਾਰੀ ਨਾ, ਹਾਂਜੀ, ਉਹ ਤਾਂ ਭੁੱਲ ਨਹੀਂ ਨਾ ਸਕਦੇ। ਅੱਛਾ ਜੀ। ਕਿਉਂਕਿ ਕੰਮ ਕਾਰ ਚੰਗਾ ਸੀ, ਹਾਂਜੀ, ਬਲਾਤਨ ਗਾਂ ਸੀ, ਜਾਣੀ 12 ਮਹੀਨੇ ਦੁੱਧ ਥੋੜੀ ਦੇਰ ਜਾਣੀ ਬੰਦ ਕਰਦੇ ਆਪ। ਅੱਛਾ ਜੀ। ਕਿ ਉਹ ਸਾਡੇ ਗਾਂ ਦਾ ਖਤਮ ਨਹੀਂ ਕਦੀ ਹੋਇਆ ਸੀ। ਅੱਛਾ ਜੀ। ਇਹ ਜਾਣੀ ਦੇਖੋ ਜੀ ਸਾਡੀ, ਅੱਛਾ ਜੀ, ਕੌਣ ਮਜ਼ਾਕ ਦੀ ਗੱਲ ਹੈ, ਹਾਂਜੀ, ਇਹ ਕੌਣ ਜਿਹਦਾ ਭਰਾ ਹੀ ਖਰੇ ਆਇਆ ਸੀ ਕਿ ਬਾਪ ਆਇਆ ਸੀ, ਚਾਚਾ ਖਰੇ। ਅੱਛਾ ਜੀ। ਉਹ ਸਾਡੇ ਜਾਣੀ ਤਾਏ ਦੇ ਲੜਕੇ ਨੂੰ, ਇਹਨਾਂ ਦੇ ਤਾਏ ਦੀ ਲੜਕੀ ਸੀ। ਅੱਛਾ। ਅੱਛਾ ਜੀ। ਤੇ ਉਹ ਉੱਥੇ ਆਉਂਦੇ ਸੀ ਤੇ ਸਾਡੇ ਵੀ ਚੰਗੇ ਕੰਮ ਚੰਗਾ ਸੀ। ਅੱਛਾ ਜੀ। ਸਾਡੇ ਉੱਦਾਂ ਆ ਜਾਂਦੇ ਸੀ। ਅੱਛਾ ਜੀ। ਇੱਥੇ ਆ ਕੇ ਦੇਖ ਕੇ ਨਾ ਸਾਡੇ ਜਦੋਂ ਮਧਾਣੀਆਂ ਤੇ ਕਹੋ ਦੀਆਂ ਲਹਿਰਾਂ ਵਹਿਰਾਂ ਦੇਖੀਆਂ, ਤੇ ਕਹਿੰਦੇ ਰਿਸ਼ਤਾ ਇੱਥੇ ਕਰਨਾ, ਪੀਪਾ ਦੇਖਿਆ। ਅੱਛਾ ਜੀ। ਇਹ ਉੱਥੇ ਨੂੰ ਜਾਣੀ ਉਸ ਵੇਲੇ ਟੈਲੀਫੋਨ ਤਾਂ ਨਹੀਂ ਸੀ, ਪਤਾ ਨਹੀਂ ਕਾਹਦੇ ਜ਼ਰੀਏ ਕੋਈ ਸੁਨੇਹਾ ਭੇਜਿਆ। ਅੱਛਾ ਜੀ। ਕਿ ਵੀ ਉਹਨਾਂ ਦਾ ਕਰਤਾ ਜਿਹੜਾ ਨਾ, ਮੈਂ ਕਹਿੰਦਾ ਕੀ ਗੱਲ ਮਾਲ ਆ। ਅੱਛਾ ਜੀ। ਤੇ ਕਿਤੇ ਘਿਓ ਆ ਪਿਆ, ਕਿਤੇ ਦੁੱਧ ਦੀਆਂ ਬਾਹਰ, ਕਿਤੇ ਗਾਈਆਂ ਬਾਹਰ ਵੱਜੀਆਂ ਪਈਆਂ, ਪਿੱਪਲ ਸਾਡੇ ਘਰ ਦੇ ਮੋਹਰੇ ਸੀਗਾ। ਅੱਛਾ ਜੀ। ਜਿੱਥੇ ਕਿ ਸਾਰਾ ਮਹੱਲਾ ਇਕੱਠਾ ਹੋ ਜਾਂਦਾ ਸੀਗਾ ਦੁਪਹਿਰ ਨੂੰ। ਅੱਛਾ ਜੀ। ਸੜਕ ਬਹੁਤ ਬੜੀ ਸੀਗੀ। ਤੇ ਸੁਨੇਹਾ ਕੀ ਭੇਜਿਆ ਉਹਨਾਂ ਨੇ? ਸੁਨੇਹਾ ਉੱਥੇ ਭੇਜਿਆ ਬੈਕ ਵੀ ਰਿਸ਼ਤਾ ਕਰਨਾ ਇੱਥੇ? ਨਹੀਂ, ਅਜੇ ਤਾਂ ਇਹੀ ਦੱਸਿਆ। ਅੱਛਾ ਜੀ। ਬਈ ਇਹ ਘਰ ਬਹੁਤ ਚੰਗਾ ਆ। ਅੱਛਾ ਜੀ। ਇਹ ਪਤਾ ਨੀ ਕੀ ਨਾ ਜੀ, ਫਿਰ ਗੱਲ ਉੱਥੋਂ ਹੋਈ ਹੋਏਗੀ। ਅੱਛਾ ਜੀ। ਇਹਦੀ ਇਹਨੂੰ ਵੀ ਕੀ ਪਤਾ ਹੋਏਗਾ? ਜਾਣੀ ਮੇਰੇ ਮਾਂ ਮੇਰਾ ਰਿਸ਼ਤਾ ਤਾਂ ਮੇਰੇ ਨਾਨਕੇ ਨੂੰ ਦਿੱਤਾ ਆ ਜੀ। ਅੱਛਾ ਜੀ। ਮੇਰੀ ਮਾਂ ਕਹਿੰਦੀ ਵੀ ਤੁਸੀਂ ਕਿੱਦਾਂ ਉੱਥੇ ਗੱਲ ਕਰਿਆ। ਅੱਛਾ। ਇਹ ਮੇਰੇ ਮਾਂ ਪਿਓ ਨੂੰ ਤੁਸੀਂ ਰਿਸ਼ਤਾ ਦਿੱਤਾ ਆ। ਅੱਛਾ ਜੀ। ਤੇ ਮੈਂ ਤਾਂ ਨਹੀਂ ਹੁਣ ਇਦਾਂ ਕਰਨ ਦੇਣੀ। ਅੱਛਾ। ਉਹ ਪਿਤਾ ਜੀ ਕਹਿੰਦੇ ਉਹ ਉੱਥੇ ਘੇ ਖਾਂਦੀ ਰੱਜੂਗੀ ਨੀ। ਅੱਛਾ। ਉਹਨਾਂ ਦੇ ਘਰ ਤਾਂ ਮੱਝਾਂ ਆਪ ਵੀ ਮੱਝਾਂ ਤਾਜ਼ੀਆਂ ਲਿਆਉਣੀਆਂ ਮੇਰੇ ਪਿਤਾ ਜੀ ਨੇ, ਤਾਂ ਉਹ ਫਿਰ ਵੇਚਣੀ ਤਾਜ਼ੀ ਤਾਜ਼ੀ, ਉਹਦਾ ਦੁੱਧ ਕੇ ਪੀਣਾ, ਨਿਆਣੇ ਨੂੰ ਪਿਲਾਉਣਾ। ਚਾਰ ਪੰਜ ਭਰਾ ਸੀ, ਚਾਰ ਭੈਣਾਂ ਸੀ ਅਸੀਂ। ਅੱਛਾ ਜੀ। ਪਰਿਵਾਰ ਇਹਨਾਂ ਦਾ ਵੀ ਵੱਡਾ ਸੀ। ਅੱਛਾ ਜੀ। ਸਾਡੇ ਦਾ ਜੀ ਜਾਣੀ ਗਾਂ ਹੀ ਰੱਖੀ ਆ। ਅੱਛਾ ਜੀ। ਮੱਝਾਂ ਨਹੀਂ ਰੱਖੀਆਂ? ਨਾ। ਪਾਕਿਸਤਾਨ ਰਹੇ ਨਾ, ਮੈਂ ਤੁਹਾਨੂੰ ਵਿੱਚ ਜਾਣੀ ਟੋਕ ਦਈ ਸਮਝ ਲਓ। ਨਹੀਂ ਨਹੀਂ ਦੱਸੋ ਤੁਸੀਂ। ਉਹ ਜਾਣੀ ਜਦੋਂ ਅਸੀਂ ਤੁਰਨ ਲੱਗੇ ਨਾ, ਅੱਛਾ ਜੀ, ਬਈ ਗਾਂ ਰੋਈ ਬੜੀ।
ਇੰਨੀ ਰੋਈ ਨਾ। ਅੱਛਾ ਉਹ ਜਾਣੀ ਕਹਿੰਦੀ ਮੈਨੂੰ ਤੁਸੀਂ ਛੱਡ ਦਿਓ। ਅੱਛਾ ਨਾਲੇ ਜਾਣਾ ਅਸੀਂ ਜਾਣੀ ਬੰਨੀਏ ਸੀ। ਅੱਛਾ ਲੈ ਜੀ ਬਈ ਉਹ ਇੰਨੀ ਰੋਈ ਅੜਾ ਅੜਾ ਕੇ ਜਾਣੀ ਬਰਾਗ ਚ ਰੋਂਦੀ ਹੋਣੀ ਨਾ ਜਾਣੀ। ਉਹ ਦੇਖੋ ਜੀ ਪਾਕਿਸਤਾਨ ਦਾ ਤੇ ਜਿਹੜਾ ਸੀਗਾ ਨਾ ਸਾਡਾ ਕੋਈ ਕੰਮ ਹੀ ਬੜਾ ਅਜੀਬ ਸੀਗਾ। ਉਹ ਤਾਂ ਖੈਰ ਪਾਲ ਦੀ ਗੱਲ ਹੈ ਜਾਣੀ ਇਹ ਸਾਡੇ ਜਾਣੀ ਕੰਮ ਜਿਹੜਾ ਉੱਥੇ ਟੌਪ ਦਾ ਸੀ ਸਾਰਿਆਂ ਦਾ। ਅੱਛਾ ਜੀ ਕੋਈ ਨੀ ਕੋਈ ਨੀ ਪੀ ਲੈਂਦਾ ਜੀ। ਸਾਡਾ ਜਾਣੀ ਕੰਮ ਬੜਾ ਉੱਥੇ ਟੌਪ ਦਾ ਸੀ। ਹਾਂਜੀ ਆਹੋ ਹਾਂਜੀ ਠੀਕ ਹੈ ਥੈਂਕ ਯੂ ਵੈਰੀ ਮੱਚ। ਪਠਾਨਕੋਟ ਇੱਥੇ ਆਏ ਫਿਰ ਵਿਚਾਰੇ ਜਾਣ ਦੇ ਕਰਕੇ। ਹਾਂਜੀ ਉਹ ਫਿਰ ਅੱਛਾ ਜੀ ਕੀ ਫਿਰ ਹੋਇਆ ਉਸ ਵੇਲੇ ਜਦੋਂ ਤੁਹਾਡਾ ਪਰਿਵਾਰ ਉੱਥੋਂ ਜਦੋਂ ਆਏ ਆ ਤੁਸੀਂ ਉਹ ਤੋਂ ਪਹਿਲਾਂ ਤੁਹਾਡਾ ਬਹੁਤ ਵਧੀਆ ਬੱਸ ਦਾ ਰਸਤਾ ਸੀਗਾ ਲਹਿਰਾਂ ਬਹਿਰਾਂ ਸੀਗੀਆਂ ਟੌਪ ਦਾ ਕੰਮ ਸੀਗਾ। ਹਾਂਜੀ ਸਾਡੇ ਜਾਣੀ ਸਾਰੇ ਜਿਹੜੇ ਕੰਮ ਜਾਣੀ ਸਾਡੇ ਚਾਰ ਪੰਜ ਘਰ ਦੇ ਵਿੱਚ ਜਾਣੀ ਹਾਂਜੀ ਨੌਕਰੀ ਰੱਖੀ ਸੀ ਪਿਤਾ ਜੀ ਨੇ। ਅੱਛਾ ਜੀ ਇੰਨਾ ਕੰਮ ਸੀਗਾ ਜਦੋਂ ਕਿ ਆਪ ਲੋਕੀ ਕੰਮੀ ਹੁੰਦੇ ਸੀ ਉਹਨਾਂ ਟਾਈਮਾਂ 'ਚ ਤਾਂ ਉਹਨਾਂ ਨੇ ਗਾਹਾਂ ਕੰਮੀ ਰੱਖੇ ਸੀ ਜਾਣੀ ਇੰਨਾ ਸਾਡਾ ਕੰਮ ਸੀਗਾ। ਅੱਛਾ ਜੀ ਔਰ ਸਾਡੇ ਪਿਤਾ ਜੀ ਸਰਦਾਰ ਸੀ ਅਤੇ ਉਹਦਾ ਵੀ ਟੌਰ ਸੀਗੀ। ਅੱਛਾ ਜੀ ਫਿਰ ਜਿਹੜੇ ਇਹਨਾਂ ਦੀ ਜਾਣੀ ਇੱਕ ਜਾਣੀ ਜਿਹੜੇ ਇਹਨਾਂ ਨੇ ਸੋਸ਼ਲ ਕੰਮ ਕੀਤਾ ਉੱਥੇ ਸੋਸ਼ਲ ਕੰਮ ਕਿਹੜਾ ਕਿਹੜਾ ਕੀਤਾ ਜੀ ਉੱਥੇ ਸੋਸ਼ਲ ਕੰਮ ਦੇਖੋ ਜੀ ਪਹਿਲਾਂ ਤਾਂ ਖੱਡੀਆਂ ਦਾ ਕੋਟਾ ਮਿਲਦਾ ਨਹੀਂ ਸੀ। ਅੱਛਾ ਜੀ ਮਿਲਦਾ ਕਿਉਂ ਨਹੀਂ ਸੀ ਮਿਲਦਾ ਹੀ ਨਹੀਂ ਸੀ ਛੋਟੀਆਂ ਕਾਸਟਾਂ ਨੂੰ ਮਿਲਦਾ ਨਾ ਸੀ ਨਹੀਂ ਕੁਛ ਸ਼ਾਇਦ ਸਾਨੂੰ ਸੀ ਪਰ ਮਨਜ਼ੂਰ ਨਹੀਂ ਕਰਦੇ ਸੀ। ਅੱਛਾ ਜੀ ਛੇਤੀ ਅੱਛਾ ਅੱਛਾ ਪਰ ਪਿਤਾ ਜੀ ਨੇ ਸਾਡੇ ਜਾਣੀ ਕਰ ਕਰ ਆ ਕੇ ਮਨਜ਼ੂਰ ਕਰਵਾਇਆ ਕੋਟਾ। ਅੱਛਾ ਜੀ ਬਲਕਿ ਆਪਣਾ ਹੀ ਨਹੀਂ ਨਾਲ ਦੇ ਪਿੰਡਾਂ ਦਾ ਵੀ ਫਿਰ ਨਾਲ ਕਰਵਾਇਆ। ਅੱਛਾ ਜੀ ਆਹ ਅੱਛਾ ਅੱਛਾ ਅਤੇ ਕਿਉਂਕਿ ਜਿਹੜੇ ਸਾਰੇ ਸੀਗੇ ਨਾ ਪਿਤਾ ਜੀ ਦਾ ਕੰਮ ਕਾਰ ਬੋਲ ਬਾਣੀ ਦੇਖ ਕੇ ਹਾਂਜੀ ਉੱਥੇ ਦੇ ਜਿਹੜੇ ਬੜਬੜੇ ਸੀਗੇ ਨਾ ਹਾਂਜੀ ਉਹ ਵੀ ਫਿਰ ਇਹਨਾਂ ਦੀ ਕਦਰ ਕਰਦੇ ਸੀ। ਠੀਕ ਆ ਜਿਸ ਕਰਕੇ ਜਾਣੀ ਸਾਡਾ ਔਰ ਸਾਡਾ ਘਰ ਬਹੁਤ ਵਧੀਆ ਬਣਿਆ ਸੀ। ਅੱਛਾ ਪੱਕਾ ਸੀ ਘਰ ਪੱਕਾ ਘਰ। ਅੱਛਾ ਔਰ ਫਿਰ ਫਿਰ ਮੋਹਰੇ ਦਰਖਤ ਲੱਗਾ ਸੀ ਜੀ ਪਿੱਪਲ ਦਾ। ਠੀਕ ਆ ਅੱਛਾ ਚਾਰ ਦੀਵਾਰੀ ਹੋਈ ਸੀ ਮੋਹਰੇ ਚਾਰ ਦੀਵਾਰੀ ਸੀ ਜਾਣੀ ਅੱਛਾ ਉੱਦਾਂ ਨਹੀਂ ਚਾਰ ਦੀਵਾਰੀ ਅੱਛਾ ਜਾਣੀ ਸਾਡਾ ਉੱਦਾਂ ਸੀ ਚਾਰ ਦੀਵਾਰੀ ਨਹੀਂ ਸਾਡਾ ਜਾਣੀ ਬਹੁਤ ਵੱਡਾ ਵਿਹੜਾ ਸੀ। ਅੱਛਾ ਅੱਛਾ ਖੁੱਲ੍ਹਾ ਸੀ ਖੁੱਲ੍ਹਾ ਅੱਛਾ ਠੀਕ ਆ ਠੀਕ ਆ ਹੋਇਆ ਕਿ ਉੱਥੇ ਦਾ ਤਾਂ ਕੀ ਨਜ਼ਾਰੇ ਸੀ। ਕਿੰਨੀ ਉਮਰ ਸੀ ਤੁਹਾਡੀ ਜਦੋਂ ਪਾਕਿਸਤਾਨ ਬਣਿਆ? ਪਾਕਿਸਤਾਨ ਜਦੋਂ ਮੇਰੇ ਬਣਿਆ ਤਾਂ ਉਸ ਵੇਲੇ ਮੈਂ ਦੇਖ ਲਓ ਵੀ ਪੰਜਵੀਂ 'ਚ ਪੜ੍ਹਦਾ ਸੀ। ਅੱਛਾ ਅੱਠ ਪੰਜ ਤੇਰਾਂ ਬਾਰਾਂ ਤੇਰਾਂ ਸਾਲ ਦੇਣੇ ਤੁਸੀਂ ਹਾਂਜੀ ਹਾਂਜੀ ਅੱਛਾ ਉਦੋਂ ਪੰਜਵੀਂ 'ਚ ਪੜ੍ਹਦੇ ਸੀ ਪਿੰਡੇ ਪੜ੍ਹਦੇ ਸੀ ਨਹੀਂ ਤੁਸੀਂ ਬੰਗਲਾ ਅਭਾਗਤ ਸੀਗੇ? ਨਹੀਂ ਮੈਂ ਉੱਥੇ ਪਹਿਲਾਂ ਤਾਂ ਪਿੰਡ ਦੇ ਵਿੱਚ ਸੀਗਾ। ਹਾਂਜੀ ਉੱਥੇ ਉੱਥੇ ਪਹਿਲਾਂ ਚੌਥੀ ਤੱਕ ਸੀਗਾ। ਅੱਛਾ ਜੀ ਫਿਰ ਪੰਜਵੀਂ ਗਏ ਮੈਂ ਪੰਜਵੀਂ 'ਚ ਵੀ ਉੱਥੇ ਹੋ ਗਿਆ। ਅੱਛਾ ਜੀ ਪਰ ਫਿਰ ਜਦੋਂ ਮੈਂ ਗੱਲ ਤਾਂ ਸੁਣ ਤੂੰ ਐਵੇਂ ਅਭਾਗਤ ਬੰਗਲੇ ਤੂੰ ਬਾਅਦ 'ਚ ਜੇ ਵਿਆਹ ਕੇ ਆਈ ਤਾਂ ਤੂੰ ਹੁਣੇ ਦੱਸਦੀ ਅਭਾਗਤ ਬੰਗਲੇ ਮੈਂ ਪੜ੍ਹ ਜਾਂਦਾ ਸੀ ਫਿਰ। ਅੱਛਾ ਜੀ ਛੇਵੀਂ 'ਚ ਆਹੋ ਅੱਛਾ ਪਰ ਨਹੀਂ ਅਭਾਗਤ ਬੰਗਲੇ ਮੈਂ ਜਦੋਂ ਗਿਆ ਤਾਂ ਇੱਥੇ ਸਾਡੇ ਪਿੰਡ ਮੈਂ ਜਦੋਂ ਪੰਜਵੀਂ ਕੀਤੀ ਨਾ ਹਾਂਜੀ ਅਤੇ ਇੱਥੇ ਇੰਗਲਿਸ਼ ਨਹੀਂ ਸੀ। ਅੱਛਾ ਜੀ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਅਤੇ ਉਹ ਫਿਰ ਮੈਨੂੰ ਅਭਾਗਤ ਬੰਗਲੇ ਜਿਹੜੀ ਸੀਗੀ ਉਹ ਇੰਗਲਿਸ਼ ਸੀਗੀ। ਠੀਕ ਆ ਉਹ ਕਹਿੰਦੇ ਜੀ ਤੁਹਾਨੂੰ ਤਾਂ ਅਸੀਂ ਫਿਰ ਪੰਜਵੀਂ 'ਚ ਰੱਖਣਾ ਪੈਣਾ। ਅੱਛਾ ਕਿਉਂਕਿ ਤੁਹਾਡੇ ਪਾਸ ਇੰਗਲਿਸ਼ ਨਹੀਂ ਹੈ। ਠੀਕ ਆ ਮੈਂ ਕਿਹਾ ਬਈ ਪਿਤਾ ਜੀ ਸਾਡੇ ਕਹਿੰਦੇ ਵੀ ਚਲੋ ਜੋ ਹੋਣਾ ਹੈਗਾ ਵੀ ਕਰੋ। ਪਿਤਾ ਜੀ ਸੀਗੇ ਦਾਖਲ ਕੀਤਾ ਤੁਹਾਨੂੰ? ਉਹ ਨਹੀਂ ਨਹੀਂ ਪਿਤਾ ਜੀ ਸੀਗੇ ਉਸ ਵੇਲੇ ਜਿੰਦੇ ਸੀਗੇ ਆਹੋ ਪਿਤਾ ਜੀ ਉੱਥੇ ਸੀ ਨਹੀਂ ਮੈਂ ਪਿਤਾ ਜੀ ਉਸਤਾਦ ਕੌਣ ਸੀ ਤੁਹਾਡੇ ਇੱਥੇ ਬੰਗਲਾ ਵਗਤ? ਉਸਤਾਦ ਕੌਣ ਸੀ ਤੁਹਾਡੇ? ਇਹ ਹੁਣ ਕੋਈ ਯਾਦ ਨਹੀਂ ਹੈਗਾ। ਨਾਲ ਦੇ ਕੋਈ ਤੁਹਾਡੇ ਪੜ੍ਹਨ ਵਾਲੇ ਕੋਈ ਫਰੈਂਡ ਤੁਹਾਡੇ ਕੌਣ ਸੀਗੇ ਕੋਈ ਦੋਸਤ ਮਿੱਤਰ? ਦੋਸਤ ਮਿੱਤਰ ਹੁਣ ਸਭ ਭੁੱਲ ਪਿਆ। ਕੋਈ ਨਾਂ ਕੋਈ ਦੱਸੋ ਬਈ ਕੋਈ ਜ਼ਿਆਦਾ ਅਜੀਜ਼ ਹੋਵੇ ਜਿਹਦੇ ਨਾਲ ਜ਼ਿਆਦਾ ਤੁਸੀਂ ਖੇਡਦੇ ਹੋਵੋ ਘੁੰਮਣ ਫਿਰਨ ਜਾਂਦੇ ਹੋਵੋ।
ਮੁਸਲਮਾਨ ਵੀ ਸੀਗੇ ਤੁਹਾਡੇ ਪਿੰਡ 'ਚ? ਮੁਸਲਮਾਨ ਸਾਡੇ ਚਾਰ ਸਿੱਖ ਸੀ ਰਾਈਆਂ ਦੇ ਪਿੰਡ ਘਰ, ਰਾਈਆਂ ਦੇ ਘਰ ਸੀ? ਅੱਛਾ ਜੀ, ਬਾਕੀ ਜ਼ਿਆਦਾ ਮੁਸਲਮਾਨ। ਕੋਈ ਨਾਂ ਯਾਦ ਪੈਂਦਾ ਉਹਨਾਂ ਦਾ, ਕਿਉਂਕਿ ਉਹ ਫੈਮਲੀਆਂ ਵਾਲੇ ਵੀ ਉੱਥੇ ਹੋਣਗੀਆਂ ਨਾ, ਕੋਈ ਉਹਨਾਂ ਦੇ ਬਜ਼ੁਰਗਾਂ ਦੇ ਨਾਂ? ਮੈਨੂੰ ਯਾਦ ਨਹੀਂ। ਅੱਛਾ ਜੀ, ਯਾਨੀ ਮੇਰੇ ਤੋਂ ਜਿਹੜੇ ਵੱਡੇ ਨਾ ਉਹਨਾਂ ਨੂੰ ਯਾਦ ਆ। ਅੱਛਾ ਜੀ, ਪਰ ਮੈਨੂੰ ਹੁਣ ਯਾਦ ਨਹੀਂ। ਤੁਹਾਡੇ ਵੱਡੇ ਭਰਾ ਇੱਥੇ ਹੀ ਆ? ਨਹੀਂ ਹਾਂਜੀ, ਨਹੀਂ ਮੈਂ ਵੱਡੇ, ਮਤਲਬ ਮੈਂ ਹੀ ਵੱਡਾ ਅੰਕ ਫੈਮਲੀ 'ਚ ਤਾਂ। ਅੱਛਾ ਜੀ, ਮਤਲਬ ਜਿਹੜੇ ਸਾਡੇ ਇੱਥੇ ਵੱਡੇ ਸੀ ਨਾ, ਪਰ ਹੁਣ ਵਿਚਾਰੇ ਹੁਣ ਹੈ ਨਹੀਂ। ਉਹ ਮੈਨੂੰ ਹੈ ਤਾਂ ਰਾਈ, ਮੇਰੇ ਦੋਸਤ ਸੀ ਬੜੇ ਬੜੇ, ਪਰ ਹੁਣ ਬਹੁਤ ਦੇਰ ਹੋ ਗਈ ਨਾ, ਭੁੱਲ ਗਏ। ਅੱਛਾ, 84 ਕੰਚੇ ਕੁੰਚੇ ਤਾਂ ਖੈਰ ਹੈ ਹੀ ਨਿਆਣਿਆਂ ਦੇ। ਕੰਚੇ ਕੀ ਕਹਿੰਦੇ ਸੀ? ਕੰਚੇ ਖੜਨੇ, ਕੰਚੇ ਜਿਹੜੀਆਂ ਬਾਂਟੇ ਬਾਂਟ ਨਹੀਂ ਆ, ਆ ਜਿਹੜੀਆਂ ਕੋਡੀਆਂ ਜੀ ਹੁੰਦੀਆਂ ਸੀ। ਅੱਛਾ ਅੱਛਾ ਅੱਛਾ, ਅਖਰੋਟਾਂ ਨਾਲ ਵੀ ਜਿਹੜੇ ਖੇਡ ਦਿੰਦੇ ਸੀ? ਅੱਛਾ ਅੱਛਾ ਅੱਛਾ, ਸੋ ਇਦਾਂ ਸੀਗਾ ਉਸ ਵੇਲੇ। ਉਸ ਵੇਲੇ ਕੋਈ ਇੰਨੀਆਂ ਖੇਡਾਂ ਨਹੀਂ ਸੀ, ਮਤਲਬ ਆਹੀ ਸੀ ਛੋਟੀ ਛੋਟੀਆਂ। ਅੱਛਾ ਜੀ, ਪਰ ਠੀਕ ਹੈ, ਸਾਡੇ ਵਰਗੇ ਬੱਚਿਆਂ ਲਈ ਖੇਡਣ ਵਾਸਤੇ ਬਹੁਤ ਕੁਛ ਸੀ। ਅੱਛਾ ਜੀ, ਮੁੰਡੇ ਕੁੜੀਆਂ ਇਕੱਠੇ ਸੀ, ਕੋਈ ਹੈ ਹੀ ਨਹੀਂ ਸੀ ਫਰਕ। ਅੱਛਾ ਜੀ, ਉੱਥੇ ਜਾਂਗਲੀ ਲੋਕ ਵੀ ਸੀਗੇ ਰਹਿੰਦੇ? ਜਾਂਗਲੀ ਲੋਕ ਵੀ ਸੀਗੇ? ਜਾਂਗਲੀ ਉੱਥੇ ਨਹੀਂ, ਸਾਡੇ ਨਹੀਂ ਹੈਗੇ ਸੀ, ਸਾਡੇ ਸਾਰੇ ਸਿਵਿਲਾਈਜ਼ ਸੀ। ਅੱਛਾ ਜੀ, ਠੀਕ ਆ। 68 ਚੱਕ ਸੀ ਸਾਡਾ। ਅੱਛਾ ਜੀ, ਇੱਧਰ ਅੱਗੇ 67 ਸੀਗਾ, 66 ਫਿਰ ਅੱਗੇ ਇੱਧਰ 64-65। ਅੱਛਾ ਜੀ, ਕੋਈ ਕਤਲ ਕੁਤਲ ਵੀ ਹੋ ਜਾਂਦਾ ਸੀ ਉਹਨਾਂ ਟਾਈਮਾਂ 'ਚ? ਹਾਂ, ਕਤਲ ਵੀ ਹੋ ਗਿਆ ਸੀ। ਅੱਛਾ ਜੀ, ਕੋਈ ਚੇਤਾ ਪੈਂਦਾ ਕੋਈ ਕਿਸੇ ਦਾ ਕੀ ਹੋਇਆ ਸੀ? ਨਹੀਂ ਨੀਲਾ, ਮੈਂ ਤਾਂ ਪਿੰਡ ਦੀ ਗੱਲ ਕਰਦਾ, ਤੂੰ ਐਵੇਂ ਹੋਰ ਕਿਉਂ ਗਾਹਾਂ ਖਾਂਗੇ ਗੱਲ ਕਰੀਏ ਨੂੰ। ਅੱਛਾ, ਪਿਤਾ ਜੀ ਤੋਂ ਪਾਕਿਸਤਾਨ ਤੋਂ ਸਾਨੂੰ ਰਹਿ ਗਿਆ ਸੀ। ਫਿਰ ਕਿੱਦਾਂ ਹੋਈ ਹੈ ਜਦੋਂ ਪਤਾ ਲੱਗਾ ਵੀ ਹੁਣ ਇਹ ਥੋਠਣਾ ਬਣਾਇਆ, ਕੀ ਤੁਹਾਡੇ ਖਿਆਲ ਸੀਗੇ, ਕੀ ਕੀ ਬਣ ਰਿਹਾ ਸੀਗਾ ਲੋਕਾਂ ਦੇ ਕੀ ਤਸ? ਦੇਖੋ ਜੀ, ਲੋਕਾਂ ਦੇ ਕੰਮ ਬੜੇ ਟੌਪ ਤੇ ਸੀ। ਹਾਂਜੀ, ਲੋਕ ਤਾਂ ਤੜਫਦੇ ਸੀ, ਰੋਂਦੇ ਸੀ। ਪਤਾ ਕਿੱਦਾਂ ਲੱਗਾ ਤੁਹਾਡੇ ਵੀ ਉੱਠਣਾ ਪੈਣਾ ਹੁਣ? ਉਹ ਤਾਂ ਜਦੋਂ ਹੋ ਗਿਆ 1967 ਦਾ ਹੋ ਗਿਆ, ਹਾਂਜੀ, ਬਈ ਹੁਣ ਵੀ ਪਾਕਿਸਤਾਨ ਹਿੰਦੁਸਤਾਨ ਬਣ ਗਿਆ। ਹਾਂਜੀ, ਇਹ ਜਿਹੜਾ ਇਹ ਜਿਹੜਾ ਮੁਸਲਮਾਨਾਂ ਦਾ ਹੋ ਗਿਆ। ਹਾਂਜੀ, ਬਾਕੀ ਤੁਹਾਨੂੰ ਸਾਰਿਆਂ ਨੂੰ ਜਿਹੜੇ ਬਾਕੀ ਆ, ਹਾਂਜੀ, ਇਹਨਾਂ ਨੂੰ ਜਾਣਾ ਪਏਗਾ ਹਿੰਦੁਸਤਾਨ 'ਚ। ਕੋਈ ਮਨਾਦੀ ਕਰਾਈ ਸੀ ਉਹਨਾਂ ਨੇ ਇੱਕ, ਕਿੱਦਾਂ ਪਤਾ ਲੱਗਾ ਸੀ? ਉਹ ਤਾਂ ਉੱਥੇ ਮਾਰਦੇ ਫਿਰਦੇ ਸੀ ਲੋਕ। ਅੱਛਾ ਜੀ, ਆਹੋ, ਤੇ ਤੁਸੀਂ ਫਿਰ ਕਿੱਦਾਂ, ਤੁਹਾਡਾ ਕਾਫਲਾ ਕਿੱਦਾਂ ਬਣਿਆ, ਕਿੱਦਾਂ ਤੁਰੇ ਆ ਘਰ ਤੋਂ ਉਸ ਵੇਲੇ, ਕੀ ਹਾਲਾਤ ਕੀ ਸੀ? ਇਹ ਸਾਡੇ ਉੱਥੇ ਘਰੋਂ ਹੀ, ਸਾਡੇ ਸਾਡੇ ਤਾਏ ਦਾ ਲੜਕਾ ਸੀ, ਤਾਏ ਦਾ ਲੜਕਾ ਨਹੀਂ, ਸਾਡਾ ਭਤੀਜਾ ਸੀਗਾ। ਅੱਛਾ ਜੀ, ਉਹ ਕੀ ਨਾਮ ਸੀ ਉਹਨਾਂ ਦਾ? ਸੋਹਣ ਸਿੰਘ। ਸੋਹਣ ਸਿੰਘ ਇੰਗਲੈਂਡ 'ਚ ਮਰਿਆ। ਆਹੋ, ਤੇ ਉਹ ਕੰਮ ਉੱਥੇ ਦਾ ਕੈਪਟਨ ਤਾਂ ਨਹੀਂ ਸੀ, ਜਾਣੀ ਵੱਡੀ ਪੋਸਟ ਸੀ ਹਵਾਲਦਾਰ ਤੋਂ। ਅੱਛਾ, ਤੇ ਉਹ ਫਿਰ ਇੱਥੋਂ ਤਾਂ ਅਸੀਂ ਜਦੋਂ ਉੱਠੇ ਹਾਂ। ਹਾਂਜੀ, ਕਿਸ ਕਿਹੜਾ ਟਾਈਮ ਸੀ ਉਸ ਵੇਲੇ? ਉਹ ਉੱਠੇ ਤਾਂ ਸਵੇਰੇ ਚਲੇ ਗਏ 8-9 ਵਜੇ। ਆਹ, ਅੱਛਾ ਜੀ, ਕਿਉਂਕਿ ਪਤਾ ਹੀ ਸੀ ਵੀ ਸਵੇਰੇ ਚੱਲੇ ਹਾਂ ਬਈ ਅਸੀਂ। ਹਾਂਜੀ, ਬਸ ਫਿਰ ਅਸੀਂ ਇੱਕ ਜਗ੍ਹਾ ਰਾਤ ਠਹਿਰੇ ਹਾਂ, ਅਤੇ ਗਾਂ ਉੱਥੇ ਛੱਡ ਦਿੱਤੀ ਤੁਸੀਂ? ਗਾਂ ਅਸੀਂ ਉੱਥੇ ਵੱਜੀ ਸੀ। ਹਾਂਜੀ, ਖੁੱਲ੍ਹੇ ਨਹੀਂ ਉਹਨਾਂ ਨੂੰ ਜਦੋਂ ਅਸੀਂ ਜਾਣੀ ਤੁਰੇ ਹਾਂ। ਹਾਂਜੀ, ਹੁਣ ਗਾਈ ਨੂੰ ਪਤਾ ਲੱਗ ਗਿਆ। ਹਾਂਜੀ, ਵੀ ਤਾਂ ਸਾਰਾ ਕੁਝ ਚੱਲੀ ਚੱਲਿਆ। ਹਾਂਜੀ, ਉਹ ਬੜੀ ਇੰਨੀ ਸੀਗੀ ਕਿ ਉਹ ਇੰਨੀ ਰੋਈ ਨਾ, ਇੰਨੀ ਰੋਈ। ਹਾਂਜੀ ਹਾਂਜੀ, ਅੱਛਾ, ਬੰਨੀ ਵੀ ਬੜੀ ਜ਼ਬਰਦਸਤ ਕੀਲਾ ਵੀ ਸੀ। ਹਾਂਜੀ, ਪਿਤਾ ਜੀ ਕਹਿਣ ਲੱਗੇ ਵੀ ਇਹਨਾਂ ਕੁੜੀਆਂ ਇਹਨੂੰ ਜਾਣੀ ਗਾਈ ਨੇ ਰੱਸਾ ਤੜਾ ਕੇ ਜਾਣ ਸਾਡੇ ਮਗਰ ਦੌੜਨਾ, ਆਪਾਂ ਇਹਨੂੰ ਕਿੱਥੇ ਸੰਭਾਲਾਂਗੇ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਰੱਸਾ ਪੱਕਾ ਹੋਰ ਬਣਾ ਕੇ ਚੰਗੀ ਤਰ੍ਹਾਂ ਬੰਨ੍ਹ ਦਿਓ, ਇਹਦੇ ਬੰਨ੍ਹ ਦਿਓ, ਫੁੱਲ ਵੀ ਚੰਗਾ ਕਰ ਦਿਓ ਤਾਂ ਕਿ ਤੜਾ ਕੇ ਸਾਡੇ ਮਗਰ ਨਾ ਦੌੜੇ, ਨਹੀਂ ਤਾਂ ਅਸੀਂ ਇਹਨੂੰ ਕਿੱਥੇ ਸੰਭਾਲਦੇ ਫਿਰਨਾ। ਉਹ ਦੇਖ ਲਓ ਜੀ, ਉਹਦਾ ਸੀਵੇ ਦੁੱਧ ਉਹ ਤਕਰੀਬਨ ਜਿੰਨਾ ਚਿਰ ਸੋਣਾ ਹੈ ਉਹਨੂੰ ਵਿਚਾਰੇ ਦੇ ਹੀ ਜਾਣੇ, ਆਪ ਹੀ ਬੰਦ ਕਰ ਰਹੇ ਸੀ। ਹਰ ਵਾਰੀ ਆਈ ਸੀ, ਬਹੁਤ ਚੰਗੀ ਸੀ। ਅੱਛਾ ਅੱਛਾ, ਉਹ ਜਦੋਂ ਛੱਡੇ ਹੁਣ ਅਸੀਂ ਵੀ, ਕਿੱਦਾਂ ਦਾ ਰੰਗ ਸੀ ਉਹਦਾ? ਸਫੇਦ ਸੀਗਾ, ਸਫੇਦ ਲਾਲ ਜਿਹੀ ਸੀਗੀ। ਅੱਛਾ, ਸੀਗੀ ਬਲੈਤੀ? ਹਾਂ, ਬਲੈਤੀ। ਅੱਛਾ ਅੱਛਾ, ਮਤਲਬ ਇੰਨੀ ਰੋਈ ਨਾ ਜਿੱਦਾਂ ਬਈ ਬਹੁਤ ਰੋਈ।
ਸਾਡੇ ਬਾਬਾ ਵੀ ਹਕੀਮ ਸੀ। ਅੱਛਾ ਜੀ। ਉਹਦਾ ਨਾਂ ਨਿੱਕਾ ਸੀਗਾ। ਨਿੱਕਾ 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 ਬਾਬਾ ਜੀ ਦਾ ਨਾਂ ਤਾਂ ਕੁਛ ਹੋਰ ਸੀ ਪਰ ਨਿੱਕਾ ਸੀ ਨਾਂ ਹੀ ਉਸ ਵੇਲੇ ਇੱਦਾਂ ਦੇ ਰੱਖਦੇ। ਅੱਛਾ ਠੀਕ ਹੈ। ਅੱਛਾ ਤੇ ਉਹ ਫਿਰ ਬਹੁਤ ਉਸ ਵੇਲੇ ਜਾਣੀ ਕੋਈ ਵੀ ਉਸ ਵੇਲੇ ਹਕੀਮ ਹੁਣ ਨਹੀਂ ਸੀ ਹੁੰਦਾ। ਹਕੀਮ ਬੰਦਿਆਂ ਦਾ ਇਲਾਜ ਕਰਦੇ ਸੀ ਕਿ ਪਸ਼ੂਆਂ ਦਾ ਵੀ ਕਰਦੇ ਸੀ? ਪਸ਼ੂਆਂ ਦਾ ਵੀ ਕਰਦੇ ਹੁੰਦੇ ਸੀ। ਅੱਛਾ ਜੀ। ਜਾਣੀ ਆਦਮੀ ਦਾ ਵੀ। ਅੱਛਾ ਅੱਛਾ। ਕੋਈ ਨਹੀਂ ਸੀ ਹੁੰਦਾ ਤੇ ਉਹ ਮੈਨੂੰ ਪਤਾ ਵੀ ਟਾਂਗਾ ਲੈ ਕੇ ਆਉਂਦੇ ਸੀਗੇ। ਅੱਛਾ। ਉਹਨਾਂ ਚੱਲਣੀ ਸੀ ਬਹੁਤ ਹੁੰਦਾ। ਅੱਛਾ ਅੱਛਾ। ਘੋੜੇ ਤੇ ਜਾਂ ਟਾਂਗੇ ਤੇ ਆ ਲੈ ਕੇ ਤਾਂ ਉਹਨਾਂ ਨੂੰ ਦੂਰ ਦੂਰ ਦੂਸਰੇ ਜਾਣੀ ਜਿਹੜਾ ਦੂਰ ਦੂਰ ਪਿੰਡਾਂ ਦੇ ਨਾ ਇੱਥੋਂ ਲੈਣ ਆਉਂਦੇ ਸੀ ਉਹਨਾਂ ਨੂੰ। ਅੱਛਾ। ਇਹਨਾਂ ਦਾ ਪਤਾ। ਅੱਛਾ ਅੱਛਾ। ਮਾਤਾ ਜੀ ਵੀ ਸਾਡੇ ਜਾਣੀ ਬਹੁਤ ਸਾਫ਼ ਸਫਾਈ ਵਾਲੇ ਸੀਗੇ। ਜਾਣੀ ਦਾਦੀ ਦਾਦੀ ਤੁਹਾਡੀ ਉਹਨਾਂ ਦਾ ਨਾਂ ਕੀ ਸੀ? ਦਾਦੀ ਅਜੇ ਭੁੱਲ ਗਿਆ ਹੋਣਾ ਤੁਹਾਨੂੰ ਚੇਤਾ। ਦਾਦੀ ਦਾ ਨਾਂ ਨਹੀਂ ਹੁਣ ਸਾਨੂੰ ਯਾਦ। ਸਾਰਿਆਂ ਨੂੰ ਭੁੱਲ ਜਾਂਦਾ, ਦਾਦੀ ਦਾ ਭੁੱਲ ਜਾਂਦਾ, ਬਾਬੇ ਦਾ ਚੇਤਾ ਰਹਿੰਦਾ। ਪਰ ਸੀਗੀ ਜਾਣੀ ਬਹੁਤ ਤੇ ਇਕੱਠੇ ਤੁਰਿਆ ਤੁਸੀਂ ਦਾਦੀ ਬਾਬਾ ਵੀ ਨਾਲੇ? ਨਹੀਂ, ਦਾਦੀ ਸਾਡੀ ਮਰ ਗਏ ਸੀ। ਅੱਛਾ। ਬਾਬਾ ਜੀ? ਬਾਬਾ ਵੀ ਮਰ ਗਿਆ। ਬਾਬਾ ਵੀ ਸਾਡੇ ਮਰ ਗਿਆ। ਅੱਛਾ। ਤੇ ਪਿਤਾ ਜੀ ਤੁਹਾਡੇ ਨਾਲ ਆਏ? ਤੁਹਾਡੇ ਪਿਤਾ ਜੀ ਨਹੀਂ ਸਾਡੇ ਨਾਲ ਨਾਲ ਆਏ? ਨਹੀਂ, ਸਾਡੇ ਨਾਲ ਨਹੀਂ ਆਏ, ਉਹ ਫਿਲਹਾਲ ਪਰ ਕੈਂਪ ਚਲੇ ਗਏ। ਅੱਛਾ। ਅਸੀਂ ਜਾਣੀ ਇੱਦਾਂ ਵੀ ਉਹ ਪਿੰਡ ਅਸੀਂ ਅਭਗਤ ਬੰਗਲੇ ਨਹੀਂ ਆਏ। ਅੱਛਾ। ਇੱਕ ਹੋਰ ਸੀ ਪਿੰਡ, ਹੁਣ ਮੈਨੂੰ ਨਾਂ ਨਹੀਂ ਯਾਦ ਆਉਂਦਾ। ਉਹ ਫਿਰ ਨਹੀਂ ਨਹੀਂ ਅਸੀਂ ਉੱਥੋਂ ਪਹਿਲਾਂ ਤਾਂ ਇੱਕ ਹੋਰ ਗੁਰਦੁਆਰਾ ਸੀਗਾ ਰਸਤੇ 'ਚ, ਉੱਥੇ ਅਸੀਂ ਰਾਤ ਰਹੇ ਹਾਂ। ਅੱਛਾ। ਜਾਣੀ ਦੋ ਤਿੰਨ ਪਿੰਡ ਛੱਡ ਕੇ। ਕਿੰਨੇ ਜਣੇ ਪਰਿਵਾਰ ਦੇ ਸੀ ਤੁਹਾਡੇ? ਸਾਡੇ ਜੀ ਪਰਿਵਾਰ ਦੇ ਤਾਂ ਸੀਗਾ, ਅਸੀਂ ਸਾਡੇ ਤਾਏ ਚਾਚੇ ਦੇ ਸਾਰੇ ਪਰਿਵਾਰ ਪਾ ਕੇ ਤਾਂ ਸਾਡਾ ਸੀਗਾ ਤਕਰੀਬਨ 60-70 ਸੀਗੀ। ਅੱਛਾ। ਇਕੱਠੇ ਤੁਰੇ ਹੋ ਤੁਸੀਂ? ਇਕੱਠੇ। ਪਿਤਾ ਜੀ ਕਿੱਦਾਂ ਅਲੱਗ ਹੋ ਗਏ ਤੁਹਾਡੇ ਤੋਂ? ਪਿਤਾ ਜੀ ਸਾਡੇ ਪਾਸ ਨਹੀਂ, ਉੱਥੇ ਡਰੱਕਟ ਮੈਂ ਦੱਸਦੀ ਨਹੀਂ, ਪਿਤਾ ਜੀ ਨਾਲ ਹੀ ਸੀ ਸਾਡੇ। ਹਾਂਜੀ, ਪਿਤਾ ਜੀ ਸਾਡੇ ਨਾਲ ਹੀ ਸੀਗੇ। ਅੱਛਾ ਜੀ। ਜਾਣੀ ਜਿਸ ਵੇਲੇ ਫਿਰ ਅਸੀਂ ਉੱਥੋਂ ਨਾ ਟਰੱਕ ਤੇ ਚੜਾ ਤੇ। ਅੱਛਾ। ਯਾਨੀ ਉਹ ਪਿਤਾ ਜੀ ਨੂੰ ਸਾਨੂੰ ਜਾਣਾ ਪੈ ਗਿਆ ਕੈਂਪ 'ਚ। ਅੱਛਾ ਜੀ। ਉਹ ਕਹਿੰਦੇ ਵੀ ਆਦਮੀ ਉਹ ਸਾਡੇ ਜਿਹੜਾ ਸੀ ਨਾ ਹੌਲਦਾਰ ਤੇ ਉਹ ਲੈ ਕੇ ਨਾ ਉਹਨੇ ਆਪਣੀ ਸੋਟੀ ਜਿਹੜੀ ਹੁੰਦੀ ਆ ਹਾਂਜੀ ਉਹ ਇੱਦਾਂ ਬੈਠ ਜਾਣਾ ਜਦੋਂ ਸੜਕ ਦੇ ਵਿੱਚ ਉਦੋਂ ਕਾਨਵਾਈ ਆਉਣੀ ਕਾਨਵਾਈਆਂ ਸੀਆਂ ਅਸੀਂ ਸੜਕ 'ਤੇ ਜਾਣੀ ਜੜ੍ਹਾਂ ਵਾਲੇ ਤੋਂ ਜਿਹੜਾ ਲੈਲਪੁਰ ਤੋਂ ਜੜ੍ਹਾਂ ਵਾਲਾ ਅਤੇ ਅੱਗੇ ਫਿਰ ਲਾਹੌਰ ਨੂੰ ਜਿਹੜਾ ਰਸਤਾ ਜਾਂਦੇ ਸੜਕ ਮੇਨ ਉਹਦੇ ਉੱਪਰ ਸੀਗੇ ਅਸੀਂ ਅਵਾਗਤ ਬੰਗਲੇ ਦੇ। ਅੱਛਾ ਜੀ। ਅਤੇ ਅਵਾਗਤ ਬੰਗਲਾ ਇੱਧਰ ਰਹਿ ਗਿਆ ਅਸੀਂ ਇੱਧਰਲੇ ਪਾਸੇ ਸੀਗੇ ਹੋਰ ਜਗ੍ਹਾ 'ਤੇ। ਅੱਛਾ ਜੀ। ਅਤੇ ਉੱਥੇ ਫਿਰ ਇੱਕ ਆਇਆ ਕਾਫਲਾ ਹਾਂਜੀ ਕਾਨਵਾਈ ਆਈ ਟਰੱਕਾਂ ਵਗੈਰਾ ਦੀ। ਅੱਛਾ ਜੀ। ਉਹ ਸਾਡੇ ਜਿਹੜਾ ਭਤੀਜਾ ਲੱਗਦਾ ਸੀ ਹਾਂਜੀ ਚੰਗੀ ਪੋਸਟ ਹੈ ਉਹ ਚਿੱਕ ਜੀ ਜਿਹੜੀ ਹੁੰਦੀ ਨਾ ਆਫੀਸਰ ਦੀ ਉਹ ਇੱਦਾਂ ਲੈ ਕੇ ਤਾਂ ਬੈਠ ਗਿਆ ਸੜਕ ਦੇ ਗੱਬੇ। ਅੱਛਾ। ਕਾਲਵੇ ਕਹਿੰਦੇ ਵੀ ਹਾਂ ਜੀ ਕਹਿੰਦਾ ਵੀ ਮੇਰੇ ਆਦਮੀ ਲੈ ਕੇ ਜਾਓ। ਅੱਛਾ ਜੀ। ਉਹ ਕਹਿੰਦੇ ਜੀ ਹਾਂ ਤੁਸੀਂ ਦੇਖ ਲਓ ਵੀ ਸਾਰੇ ਤਾਂ ਭਰੇ ਪਏ ਟਰੱਕ ਅਤੇ ਉਹ ਕਹਿੰਦੇ ਵੀ ਕੁਛ ਵੀ ਕਹੋਵੇ ਹਾਂਜੀ ਇੱਦਾਂ ਨਹੀਂ ਮੈਂ ਕਾਲਵੇ ਲੰਘਣ ਦੇਣੀ। ਉਹ ਕਹਿੰਦੇ ਤੁਸੀਂ ਇੱਦਾਂ ਕਰੋ ਜੀ ਜਿਹੜੇ ਬੱਚੇ ਆ ਤੇ ਬੁੜੀਆਂ ਤੇ ਲੇਡੀਜ਼ ਜਿਹੜੀਆਂ ਹਾਂਜੀ ਉਹ ਬਿਠਾ ਲਿਓ। ਅੱਛਾ ਜੀ। ਜਿਹੜੇ ਯੰਗ ਆ ਉਹ ਫਿਰ ਲੈਲਪੁਰ ਕੈਂਪ ਚਲੇ ਜਾਓ। ਅੱਛਾ ਜੀ। ਫਿਰ ਤੁਹਾਡੇ ਬਜ਼ੁਰਗ ਉੱਧਰ ਗਏ ਆ? ਸਾਡੇ ਪਿਤਾ ਜੀ ਫਿਰ ਸਾਡੇ ਨਾਲ ਨਹੀਂ ਆ ਸਕੇ। ਤੁਸੀਂ ਬੱਚੇ ਜਿਹੜੇ ਸੀਗੇ ਸਾਰੇ ਇੱਧਰ ਆ ਗਏ? ਮਾਤਾ ਜੀ ਸਾਡੇ ਨਾਲ ਆਏ ਆ। ਅੱਛਾ ਅੱਛਾ ਅੱਛਾ। ਮੈਂ ਉਸ ਵੇਲੇ ਜਾਣੀ ਪੰਜਵੀਂ ਛੇਵੀਂ 'ਚ ਪੜ੍ਹਦਾ ਗੋਦੀ ਜੀ ਸੀਗਾ। ਅੱਛਾ ਅੱਛਾ। ਇੱਕ ਕੌਲੀ ਜੇ ਦੇ ਵਿੱਚ ਸੀਗੀ ਨਹੀਂ ਤਾਂ ਸਾਡਾ ਜਿੰਨਾ ਕੰਮ ਸੀ ਨਾ ਇਕੱਲਾ ਕੌਲੀ ਲੈ ਕੇ ਆਏ ਉੱਥੇ ਇੱਕ ਮਾਈ ਗਾਡ ਟੋਪ ਦਾ ਸਾਡਾ ਜਾਣੀ ਕੰਮ ਸਾਡਾ ਜਾਣੀ ਪਿੰਡ ਦੇ ਵਿੱਚ ਨਾ ਸੀ ਪਿਤਾ ਜੀ ਦਾ। ਅਤੇ ਤੁਸੀਂ ਕਿੰਨਾ ਟਾਈਮ ਲੱਗਾ ਤੁਹਾਨੂੰ ਇੱਥੇ ਪਹੁੰਚਣ ਨੂੰ ਇੱਧਰ ਇੰਡੀਆ ਵਾਲੇ ਸਾਈਡ 'ਤੇ? ਇੰਡੀਆ ਵਾਲੇ ਸਾਈਡ 'ਤੇ ਸਾਨੂੰ ਪਹੁੰਚਣ ਨੂੰ ਤਾਂ ਉੱਥੋਂ ਤੋਂ ਵਿੱਚ ਚੜ੍ਹ ਗਏ ਤੁਸੀਂ ਟਰੱਕ 'ਚ ਆ ਗਏ ਨਾ? ਟਰੱਕ 'ਚ ਹੀ। ਅੱਛਾ ਜੀ। ਕਿਉਂਕਿ ਅਸੀਂ ਜਿੱਦਾਂ ਮਾਤਾ ਜੀ ਸਾਡੇ ਉਹ ਕਹਿੰਦੇ ਵੀ ਜਿਹੜੇ ਤੁਸੀਂ ਆ ਜਾਓ ਅਤੇ ਜਿਹੜੇ ਬੱਚੇ ਨਾਲ ਛੋਟੇ ਹਾਂਜੀ ਉਹ ਆ ਜਾਓ ਜਿਹੜੇ ਆਦਮੀ ਆ ਹਾਂਜੀ ਉਹ ਸਾਰੇ ਲੈਲਪੁਰ ਕੈਂਪ 'ਚ। ਅੱਛਾ ਜੀ। ਤੁਹਾਨੂੰ ਭੇਜ ਦੇਵਾਂਗੇ ਬਹਿ ਜਾਓ ਇੱਥੇ ਅਜੇ ਇੱਥੇ ਬੈਠੇ ਰਹੋ। ਅੱਛਾ ਜੀ।
ਸਾਨੂੰ ਤਾਂ ਫਿਰ ਉਹ ਬੱਚਾ ਕਰਕੇ ਅਜੇ ਤੁਸੀਂ ਆ ਕੀ ਗਏ ਸੀਗਾ ਉੱਥੇ ਉਮਰ ਠੀਕ ਅਜੇ ਆ 5ਵੀਂ ਛੇਵੀਂ ਪੜ੍ਹਦੇ 5ਵੀਂ 12-13 ਸਾਲ ਦੇ ਹੋਣੇ ਹਾਂ ਅਤੇ ਉਹ ਫਿਰ ਮਾਤਾ ਜੀ ਦੀ ਗੋਦ 'ਚ ਬੈਠ ਕੇ ਅੱਛਾ ਜੀ ਅਸੀਂ ਆ ਗਏ ਮੈਂ ਖਾਣ ਪੀਣ ਨੂੰ ਕੁਛ ਮਿਲਦਾ ਸੀ ਕਿਉਂਕਿ ਭੁੱਖੇ ਸੀਗੇ ਨਹੀਂ ਖਾਣ ਪੀਣ ਨੂੰ ਮਿਲ ਜਾਂਦਾ ਸੀ ਅੱਛਾ ਜੀ ਕੀ ਕੁਛ ਮਿਲਦਾ ਸੀ ਖਾਣ ਬਸ ਉਹ ਦਾਣੇ ਛੋਲੇ ਛੋਲੇ ਛਾਲੇ ਛੋਲੇ ਅੱਛਾ ਜੀ ਅਤੇ ਉੱਥੇ ਘਰੋਂ ਤੁਸੀਂ ਕੋਈ ਸਮਾਨ ਨਹੀਂ ਚੱਕਿਆ ਆਪਣੇ ਨਾਲ ਕੋਈ ਚੱਕ ਨਹੀਂ ਸਕਿਆ ਸੀ ਕੋਈ ਆਟਾ ਕੋਈ ਹੋਰ ਨਾ ਨਾ ਜੀ ਇਹਨਾਂ ਚੱਕ ਹੀ ਨਹੀਂ ਸਕਦੇ ਸੀ ਅਤੇ ਤੁਸੀਂ ਕੋਈ ਤਿਆਰੀ ਕਰਕੇ ਉੱਥੋਂ ਤੁਰੇ ਆ ਕਿ ਤੁਹਾਨੂੰ ਅਚਾਨਕ ਹੀ ਤੁਰਨਾ ਪੈ ਗਿਆ ਨਹੀਂ ਤਿਆਰੀ ਕਰਕੇ ਜਿਸ ਵੇਲੇ ਦੇਖਿਆ ਵੀ ਹੁਣ ਹੋ ਗਿਆ ਅੱਛਾ ਫਿਰ ਤੁਸੀਂ ਰਾਸ਼ਨ ਕੱਲ੍ਹ ਨਹੀਂ ਨਾਲ ਉਹ ਲਿਆ ਕਹਿੰਦੇ ਨਹੀਂ ਜੀ ਉਹ ਕਹਿੰਦੇ ਸੀ ਬਸ ਉਹ ਆ ਗਿਆ ਜੀ ਉਹ ਆ ਗਿਆ ਆ ਗਿਆ ਜੀ ਉਹ ਮਾਰ ਮਾਰ ਡਰਾਈ ਕਰ ਦੇਣੀ ਮਾਰ ਬੜਾਈ ਕਰ ਦੇਣੀ ਉਹ ਫਿਰ ਸਾਰਿਆਂ ਨੇ ਇਹ ਪਿੰਡ ਵਾਲਿਆਂ ਨੇ ਕਿਹਾ ਵੀ ਆਪਾਂ ਇੱਦਾਂ ਹੁਣ ਜਾਣਾ ਤਾਂ ਪੈਣਾ ਹੀ ਬਾਈ ਸਾਰੇ ਪਿੰਡ ਨੇ ਸਰਦਾਰਾਂ ਨੇ ਵੀ ਸਾਰਿਆਂ ਨੇ ਤੇ ਸਾਰੇ ਸਰਦਾਰ ਤੇ ਜਿਹੜੇ ਛੋਟੀਆਂ ਕਾਸਟਾਂ ਸੀਗੀਆਂ ਸਾਰੇ ਇਕੱਠੇ ਤੁਰੇ ਆ ਸਾਰੇ ਇਕੱਠੇ ਅੱਛਾ ਉਹ ਕਹਿੰਦੇ ਵੀ ਹੁਣ ਤੁਹਾਨੂੰ ਆਪਾਂ ਨੂੰ ਜਾਣਾ ਪੈਣਾ ਇੱਥੋਂ ਨਿਕਲਣਾ ਹੀ ਵਧੀਆ ਆ ਨਹੀਂ ਤਾਂ ਇੱਥੇ ਕਿਸੇ ਦੇ ਮਾਰ ਮਾਰੇ ਬਡਾਂਗਾ ਕੋਈ ਹਮਲਾ ਹੋਇਆ ਤੁਹਾਡੇ ਤੇ ਨਹੀਂ ਹਮਲਾ ਨਹੀਂ ਹੋਇਆ ਨਹੀਂ ਹਮਲਾ ਹੋਇਆ ਅੱਛਾ ਉੱਦਾਂ ਉੱਥੇ ਦੇ ਲੋਕੀ ਕਿੱਦਾਂ ਦੇ ਸੀਗੇ ਜਿਹੜੇ ਤੁਹਾਡੇ ਨਾਲ ਬਸੇਬਾ ਸੀ ਆਮ ਜਿਹੜੇ ਪਬਲਿਕ ਉੱਥੇ ਦੀ ਸੀਗੀ ਪਬਲਿਕ ਠੀਕ ਸੀ ਠੀਕ ਸੀ ਅੱਛਾ ਕਿਉਂਕਿ ਸਾਡੇ ਨਾਲ ਇਸ ਕਰਕੇ ਠੀਕ ਸੀ ਬਾਕੀ ਤਾਂ ਥੋੜੇ ਜਿਹਾ ਕਰਦੇ ਸੀ ਕਰਨਾ ਹਾਂਜੀ ਕੌਣ ਘਿਰਨਾ ਕੌਣ ਕਰਦੇ ਸੀ ਜਿਹੜੇ ਦੂਸਰੇ ਕਾਸਟ ਜਾ ਅਪਰ ਕਾਸਟ ਵਾਲੇ ਜਾਣੀ ਹਾਂਜੀ ਪਰ ਸਾਡਾ ਚੂੰਕਿ ਕੰਮ ਬਹੁਤ ਟੋਪ ਦਾ ਸੀ ਹਾਂਜੀ ਨਹੀਂ ਤੁਹਾਡੇ ਤਾਂ ਪਰਿਵਾਰ ਚਲੋ ਠੀਕ ਸੀਗਾ ਬਾਕੀ ਜਿਹੜੇ ਹੋਰ ਉੱਥੇ ਛੋਟੀਆਂ ਜਾਤਾਂ ਦੇ ਲੋਕ ਸੀਗੇ ਉਹਨਾਂ ਨਾਲ ਕਿੰਨਾ ਕੁ ਵਿਤਕਰਾ ਹੁੰਦਾ ਸੀਗਾ ਬਾਹਰ ਹੋਰ ਆਪਣੇ ਦਾਦਾ ਦੀ ਛੋਟੀਆਂ ਸੀਗੀਆਂ ਕਿਹੜੀਆਂ ਚਮਾਰ ਚੂੜੇ ਜਿਹੜੇ ਵਾਲਮੀਕੀ ਚੂੜੇ ਥੋੜੇ ਸੀ ਘਰ ਅੱਛਾ ਜੀ ਸਾਡੇ ਜਾਣੀ ਜਿਹੜੀ ਹੁੰਦੇ ਸੀ ਅੱਛਾ ਜੀ ਨਾਥ ਧਰਮੀ ਕਹਿੰਦੇ ਸੀ ਹਾਂਜੀ ਉਹ ਸੀ ਜ਼ਿਆਦਾ ਅੱਛਾ ਜੀ ਤੇ ਜ਼ਮੀਨ ਜ਼ਮੂਨ ਦਾ ਕੋਈ ਹੱਕ ਹੈ ਨਾ ਸੀ ਬਾਏ ਕਰਨ ਦਾ ਨਹੀਂ ਗੱਲ ਕਰਦੇ ਸੀਗੇ ਜਦੋਂ ਤੁਹਾਡਾ ਕਾਫਲਾ ਤੁਰ ਪਿਆ ਉੱਥੋਂ ਤੁਸੀਂ ਤਾਂ ਟਰੱਕਾਂ 'ਚ ਬੈਠ ਕੇ ਆ ਗਏ ਅਸੀਂ ਟਰੱਕਾਂ 'ਚ ਤੇ ਤੁਹਾਡੇ ਪਿਤਾ ਜੀ ਸੀਗੇ ਉਹ ਫਿਰ ਚੱਲ ਗਏ ਕੈਂਪ ਦੇ ਵਿੱਚ ਨਾ ਲਾਇਲਪੁਰ ਲਾਇਲਪੁਰ ਲੱਗਾ ਸੀ ਕੈਂਪ ਉੱਥੇ ਅੱਛਾ ਜੀ ਜੜਾ ਵਾਲਾ ਨਹੀਂ ਲੱਗਾ ਨਹੀਂ ਲਾਇਲਪੁਰ ਲੱਗ ਗਿਆ ਸੀ ਲਾਇਲਪੁਰ ਲੱਗਾ ਸੀ ਅੱਛਾ ਜੀ ਤੇ ਉਹ ਫਿਰ ਕਿੰਨੇ ਚਿਰ ਬਾਅਦ ਆਏ ਤੁਹਾਡੇ ਕੋਲ ਉਹ 6 ਮਹੀਨੇ ਬਾਅਦ 6 ਮਹੀਨੇ ਲੱਗੇ ਉਹਨਾਂ ਨੂੰ ਉਹ ਪੈਦਲ ਆਏ ਹੋਣੇ ਆ ਨਾ ਤੇ ਉਹਨਾਂ ਦਾ ਕਿੱਦਾਂ ਦਾ ਸਫ਼ਰ ਰਿਹਾ ਉਹ ਕਿੱਦਾਂ ਆਏ ਜਦੋਂ ਬੈਕ ਆਏ ਦੇਖੋ ਜੀ ਉਹਨਾਂ ਦਾ ਕੀ ਕਹਿਣੇ ਆ ਹਾਂਜੀ ਉੱਥੋਂ ਉਹਨਾਂ ਨੂੰ ਲੈ ਗਏ ਲਾਇਲਪੁਰ ਕੈਂਪ 'ਚ ਹਾਂਜੀ ਉਹ ਕੈਂਪ ਲੱਗਾ ਸੀਗਾ ਹਾਂਜੀ ਅੱਛਾ ਲੋਕ ਉਹ ਕਹਿੰਦੇ ਸੀ ਜਿਹੜੇ ਸਿਰਫ ਜਨਾਨੀਆਂ ਜਾ ਰਹੀਆਂ ਜੀ ਆਦਮੀ ਨਹੀਂ ਜਾਣੇ ਹਾਂਜੀ ਜਿਹੜੇ ਕਾਨਵਾਈਆਂ ਆਉਂਦੀਆਂ ਸੀ ਹਾਂਜੀ ਠੀਕ ਆ ਇਹ ਆਦਮੀ ਜਿਹੜੀ ਉੱਥੇ ਸੀ ਸਾਰੇ ਜਿਹੜੇ ਵੱਡੇ ਸੀਗੇ ਵੱਡੇ ਹਾਂਜੀ ਤੇ ਇਹ ਫਿਰ ਉੱਥੇ ਰਹੇ ਹਾਂਜੀ ਇੱਕ ਵਾਰੀ ਕੈਂਪ ਦੇ ਵਿੱਚ ਹੱਲਾ ਗਏ ਕਿਹਨਾਂ ਨੇ ਹੱਲਾ ਕੀਤਾ ਸੀ ਉਹ ਦੂਸਰੇ ਮੁਸਲਮਾਨ ਨੇ ਕੀਤਾ ਅੱਛਾ ਜੀ ਜਿਹੜੇ ਲੁੱਟਖੋ ਕਰਨ ਵਾਲੇ ਬੰਦੇ ਸੀ ਅੱਛਾ ਜੀ ਪਰ ਪਿਤਾ ਜੀ ਸਾਡੇ ਆਦਮੀ ਮਰੇ ਹੋ ਸੀ ਨਾ ਜਿਹੜੇ ਹਾਂਜੀ ਉਹਨੇ ਥੱਲੇ ਪੈ ਗਏ ਅੱਛਾ ਅੱਛਾ ਤਾਂ ਬਚ ਗਏ ਤਾਂ ਕਰਕੇ ਬਚ ਗਏ ਇਹ ਗੋਲੀ ਕਿੱਥੇ ਲਾਇਲਪੁਰ ਚੱਲੀ ਸੀ ਲਾਇਲਪੁਰ ਕੈਂਪ 'ਚ ਅੱਛਾ ਜੀ ਉੱਥੋਂ ਫਿਰ ਕਿਹੜੇ ਕਿਹੜੇ ਰੂਟ 'ਤੇ ਆਏ ਉਹ ਇਹ ਫਿਰ ਪਹਿਲੇ ਹੀ ਆਏ ਉੱਥੋਂ ਅੱਛਾ ਅਤੇ ਕਿੱਥੇ ਤੁਸੀਂ ਤੁਹਾਡਾ ਟਰੱਕ ਜਦੋਂ ਤੁਸੀਂ ਆਏ ਤੁਸੀਂ ਕਿੱਥੇ ਪਹੁੰਚੇ ਫਿਰ ਇੱਧਰ ਅਸੀਂ ਜਿਹੜੇ ਅਸੀਂ ਤਾਂ ਪਹੁੰਚੇ ਹੈਗੇ ਹਾਂ ਪਹਿਲਾਂ ਤਾਂ ਜਾਣੀ ਅਸੀਂ ਅੰਮ੍ਰਿਤਸਰ ਹੀ ਆਏ ਫਿਰ ਅੰਮ੍ਰਿਤਸਰ ਤੋਂ ਫਿਰ ਤੁਸੀਂ ਟਰੱਕਾਂ ਨੇ ਤੁਹਾਨੂੰ ਉੱਥੇ ਲਾ ਤਾ ਸਾਰਿਆਂ ਨੇ ਅੰਮ੍ਰਿਤਸਰ ਤੋਂ ਫਿਰ ਸਾਨੂੰ ਫਗਵਾੜੇ ਲਾ ਤਾ ਉਹਨਾਂ ਨੇ ਫਗਵਾੜੇ ਤੁਸੀਂ ਟ੍ਰੇਨ 'ਚ ਆਏ ਆ ਫਗਵਾੜੇ ਟ੍ਰੇਨ 'ਚ ਆਏ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਅਤੇ ਫਗਵਾੜੇ ਤੋਂ ਫਿਰ ਗਾਹਾਂ ਕਿੱਥੇ ਗਏ ਆ ਤੁਸੀਂ ਫਗਵਾੜੇ ਤੋਂ ਅਸੀਂ ਫਿਰ ਸਾਰੇ ਤੁਰ ਕੇ ਹੀ ਹਾਂਜੀ ਨਹੀਂ ਪਿੰਡ ਅਸੀਂ ਆਏ ਕਿਹੜਾ ਪਿੰਡ ਸੀ ਤੁਹਾਡਾ ਪਾਸ਼ਟਾ ਨਰੂੜ ਪਾਸ਼ਟਾ ਅੱਛਾ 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 ਜੀ ਉਹ ਫਿਰ ਨਹੀਂ ਨਹੀਂ ਉਹ ਨਹੀਂ ਬਾਅਦ 'ਚ ਲਗਾਏ ਨਾਨਕੇ ਅੱਛਾ ਜੀ ਫਿਰ ਉਸ ਤੋਂ ਬਾਅਦ ਤੁਸੀਂ ਨਾਨਕੇ ਤੁਹਾਨੂੰ ਨਹੀਂ ਪਤਾ ਐਵੇਂ ਤੂੰ ਬੋਲੀ ਜਾਣੀ ਵਿੱਚ ਟੈਂ ਟੈਂ ਕਰੀ ਜਾਂਦੇ ਮੈਂ ਕਹਿੰਦਾ ਵੀ ਨਹੀਂ ਤੈਨੂੰ ਪਤਾ ਅਸੀਂ ਉੱਥੋਂ ਪਵਾੜਿਓ ਚੱਲ ਪੈਦਲ ਚੱਲੇ ਹਾਂ ਫਿਰ ਮੈਂ ਤੈਨੂੰ ਕਹਿੰਦਾ ਵੀ ਤੂੰ ਚੁੱਪ ਆਇਆ ਤੂੰ ਐਵੇਂ ਤੈਨੂੰ ਪਤਾ ਨਹੀਂ ਮੈਨੂੰ ਪਤਾ ਆ ਲੈ ਪਿੰਡੋਂ ਵੀ ਸਾਨੂੰ ਮਾਮਾ ਜੀ ਲੈ ਕੇ ਗਏ ਆ ਅੱਛਾ ਅਤੇ ਨਾਨਕੇ ਕਿੱਥੇ ਜੀ ਤੁਹਾਡੇ ਸਾਡੇ ਗਣੇਸ਼ਪੁਰ ਜੀ ਪਾਲਟਾ ਕਿੱਥੇ ਜੀ ਗਣੇਸ਼ਪੁਰ ਪਾਲਟਾ ਮਾਲਪੁਰ ਕੋਲ ਅੱਛਾ ਅੱਛਾ ਜੀ
ਉਹ ਫਿਰ ਸਾਡੇ ਮਾਮਾ ਜਿਹੜੇ ਸੀ ਨਾ ਬਹੁਤ ਚਲਦੇ ਪੁਰਜੇ ਸੀਗੇ। ਅੱਛਾ ਜੀ। ਉਹ ਫਿਰ ਸਾਡੇ ਕਿਉਂਕਿ ਪਿਤਾ ਜੀ ਤਾਂ ਰਹਿ ਗਿਆ ਸਾਡੇ ਕੈਂਪ 'ਚ, ਹਾਂਜੀ, ਫਿਰ ਸਾਨੂੰ ਸਾਰਿਆਂ ਨੂੰ ਕਿਉਂਕਿ ਮੇਰੀ ਵੀ ਨਹੀਂ ਸ਼ਾਦੀ ਹੋਈ ਸੀ। ਅੱਛਾ ਜੀ। ਅਤੇ ਅਸੀਂ 6 ਭਰਾ ਸੀ ਜਾਣੀ। ਹਾਂਜੀ। ਤੁਸੀਂ ਵੱਡੇ ਸੀ ਸਾਰਿਆਂ ਨਾਲੋਂ? ਮੈਂ ਸਾਰਿਆਂ ਤੋਂ ਵੱਡਾ ਸੀ। ਅੱਛਾ। ਇੱਕ ਸਾਡੀ ਭੈਣ ਸੀ। ਅੱਛਾ ਜੀ। ਆਹੋ ਜਾਣੀ ਉੱਥੋਂ 5 ਸੀਗੇ, ਇਸ ਕਰਕੇ ਇਸ ਤੋਂ ਬਾਅਦ ਛੋਟਾ ਲੜਕਾ ਹੋਇਆ। ਅੱਛਾ ਅੱਛਾ। ਅਤੇ ਉਹ ਹੁਣ ਬਾਕੀ ਕਿੱਥੇ ਤੁਹਾਡੇ ਭਰਾ? ਹੁਣ ਦੇਖੋ ਜੀ ਆਪਣੇ ਆਪਣੇ ਲੈਦੇ ਲੈਦੇ ਹੋਏ ਸਾਰੇ। ਕਿੱਥੇ ਰਹਿੰਦੇ ਆ ਉਹ? ਉਹ ਇੰਡੀਆ ਰਹਿੰਦੇ ਆ। ਨਰੂੜ ਪਾਸਟਾ ਜੀ? ਨਾ ਨਾ, ਇੱਕ ਇੰਗਲੈਂਡ 'ਚ। ਉਹ ਉੱਥੋਂ ਨਰੂੜ ਪਾਸਟਾ ਨਹੀਂ ਹੋ। ਪਾਰਲੀਮੈਂਟ ਚ ਜਾਣਾ ਸੀਗਾ ਤੇ ਕਹਿੰਦੇ ਵੀ ਤੁਸੀਂ ਜਸੂਸ ਤੁਹਾਡੇ ਬਾਲ ਰੱਖੇ ਸੀਗੇ, ਉਦੋਂ ਫਿਰ ਕੀ ਹੋਇਆ? ਫਿਰ ਬਾਲ ਤੁਸੀਂ ਕਿੱਦਾਂ ਕਟਾਏ, ਕੀ ਗੱਲ ਹੋਈ? ਸਰਦਾਰ ਮੈਂ ਬਣਿਆ ਸੀ ਕਿੱਦਾਂ ਪਹਿਲਾਂ? ਉਹ ਮੈਂ ਦੱਸ ਦਈ ਆ ਕਾਕਾ, ਤੁਹਾਡੇ ਨਾਲ ਮੈਂ ਬਾਅਦ ਚ ਗੱਲ ਕਰਨੀ ਆ। ਨਹੀਂ, ਸਰਦਾਰ ਮੈਂ ਬਣਿਆ ਸੀ, ਮੈਂ ਪਹਿਲਾਂ ਮੋਨਾ ਸੀ। ਅੱਛਾ ਜੀ। ਫਿਰ ਮੈਂ ਸਰਦਾਰ ਬਣਿਆ, ਕਿੱਦਾਂ ਬਣਿਆ ਮੈਨੂੰ ਹੁਣ ਯਾਦ ਨਹੀਂ। ਰੌਲਾ ਪੈ ਗਿਆ, ਫਿਰ ਸਰਦਾਰ ਬਣੇ ਸੀ ਕਟਾ ਤੇ ਬਾਅਦ ਨਾ ਪਹਿਲਾਂ ਪਾਰਲੀਮੈਂਟ 'ਚ ਫੜਿਆ ਕਰਕੇ ਕਟਾਏ ਉਹ। ਫਿਰ ਹਾਂ ਪਾਰਲੀਮੈਂਟ ਮੈਂ ਕੇਸ ਰੱਖ ਲਿਆ ਜੀ। ਅੱਛਾ। ਕੇਸ ਮੈਨੂੰ ਜਾਣੀ ਜਿਹੜਾ ਮੈਂ ਡੇਲੀ ਕੇਸ 'ਚ ਇਸ਼ਨਾਨ ਕਰਕੇ ਜਾਂਦਾ ਸੀ। ਅੱਛਾ ਜੀ। ਦਫ਼ਤਰ? ਅੱਛਾ ਜੀ। ਡੇਲੀ ਸਵੇਰੇ ਕੇਸ 'ਚ ਇਸ਼ਨਾਨ ਕਰਨਾ। ਅੱਛਾ ਜੀ। ਫਿਰ ਮੈਂ ਜਾਣਾ, ਡੇਲੀ ਦਾ ਕੰਮ ਸੀ। ਅੱਛਾ ਜੀ। ਅਤੇ ਉਹ ਫਿਰ ਇੱਕ ਵਾਰੀ ਪਾਰਲੀਮੈਂਟ ਚਲੇ ਗਿਆ ਨਾ ਪਾਰਲੀਮੈਂਟ, ਹਾਂਜੀ, ਉੱਥੇ ਉਹਨਾਂ ਨੇ ਗੇਟ 'ਤੇ ਮੈਨੂੰ ਪਕੜ ਲਿਆ। ਅੱਛਾ ਜੀ। ਨਹੀਂ ਭਾਈ ਗਿਆ ਹੁੰਦਾ ਸੀ ਬਾਲ ਰੱਖ ਲਿਆ ਉੱਥੇ। ਸ਼ਰਾਬ ਨੀ ਪੀਂਦਾ ਸੀ ਪਰ ਜਿਹੜੇ ਯੰਗ ਦੋਸਤ ਸੀ ਉਹ ਸਾਰੇ ਸ਼ਰਾਬੀ ਸੀਗੇ। ਅੱਛਾ ਜੀ। ਉਹਨੇ ਕਹਿਣਾ ਵੀ ਪਰਦੇਸੀ, ਅਸੀਂ ਤੇਰੇ ਤੋਂ ਬਗੈਰ ਸ਼ਰਾਬ ਨੀ ਪੀਣੀ। ਮੈਂ ਕਿਹਾ ਬਈ ਤੂੰ, ਮੈਂ ਕਿਹਾ ਮੈਂ ਇੱਕ ਕੰਮ ਕਰਾਂਗਾ, ਮੈਂ ਸਾਰਿਆਂ ਨੂੰ ਪਾ ਪਾ ਕੇ ਦੇ ਸਕਦਾ, ਪੀਣੀ ਮੈਂ ਬਿਲਕੁਲ ਨੀ। ਉਹ ਕਹਿੰਦੇ ਚੱਲ ਪੀ ਨਾ, ਤੂੰ ਵਿੱਚ ਪੈ ਰਹੀ ਆ ਸਾਡੇ, ਬਈ ਤੁਸੀਂ ਕੋਕ ਕਰ ਪੀ ਲਓ ਜੀ। ਅੱਛਾ ਅੱਛਾ। ਪਰ ਇੱਕ ਸੀ, ਮੈਂ ਕਿਹਾ ਮੈਨੂੰ ਇਹ ਨਾ ਕਿਤੇ ਹੇਰਾਫੇਰੀ ਕਰੇ ਵੀ ਕੋਕ ਦੇ ਵਿੱਚ ਮੈਨੂੰ ਸ਼ਰਾਬ ਪਾ ਕੇ ਦੇ ਦੋ। ਮੈਂ, ਉਹ ਕਹਿੰਦੇ ਨੇ ਏਦਾਂ ਨਹੀਂ ਹੇਰਾਫੇਰੀ। ਬਸ ਫਿਰ ਮੇਰੀ ਜਾਣੀ ਪਹਿਲਾਂ ਤੋਂ ਹੀ ਕੁਦਰਤੀ ਮਾਰਕੀਟ ਦੇਣ ਕਿ ਮੈਂ ਆਪਣੇ ਆਪ ਨੂੰ ਇਹ ਸਮਝਿਆ ਨਹੀਂ ਕਿ ਮੈਂ ਹੈ ਕੌਣ। ਅੱਛਾ ਜੀ। ਮੈਂ ਮਟਾਤੀ, ਮੈਂ ਇਹ ਸਮਝਿਆ ਕਿ ਮੈਂ ਵੀ ਹੈ ਕੁਛ। ਅੱਛਾ। ਯਾਨੀ ਐਵੇਂ ਨਹੀਂ ਮੈਂ। ਅੱਛਾ ਅੱਛਾ। ਯਾਨੀ ਮਾਲਕ ਦਾ ਖੁਦ ਹੀ ਤੁਸੀਂ ਰੱਖੀ ਆਪਣੀ ਜਿੱਦਾਂ ਯਾਨੀ ਖੁਦ ਹੀ। ਅੱਛਾ, ਠੀਕ ਆ। ਬਈ ਇਹ ਨਹੀਂ ਵੀ ਕਹਿਣਾ ਜੀ ਮੈਂ ਤਾਂ ਫਲਾਨੀ ਕਰਦਾ ਜੀ ਉਹ ਇੱਦਾਂ, ਇਹ ਨਹੀਂ ਮੈਂ ਸੋਚਿਆ। ਅਕਵਾਲ ਵੀ ਇਹੀ ਕਹਿੰਦੇ ਆ ਵੀ ਖੁਦ ਹੀ ਨੂੰ ਆਪਣੀ ਨੂੰ ਬੁਲੰਦ ਕਰੋ। ਮੈਂ ਇੱਦਾਂ ਦਾ ਸੋਚਿਆ ਨਹੀਂ ਪਹਿਲਾਂ ਤੋਂ ਕਿ ਮੈਂ ਕੌਣ ਹੈ ਕੌਣ। ਅੱਛਾ ਅੱਛਾ। ਮੈਂ ਆਪਣੇ ਵੀ ਨਹੀਂ ਸੋਚਿਆ ਕਿ ਬਿਲਕੁਲ ਪਹਿਲਾਂ ਦੱਸ ਦਿੰਦੇ ਜਿੱਥੇ ਜਾਈਦਾ ਉੱਦਾਂ ਮੈਂ ਹੈਗਾ। ਕੋਈ ਵੀ ਕਿਤੇ ਹੋਵੇ ਕੋਈ ਇੱਦਾਂ ਪੁੱਛ ਲਵੇ ਕਹਿੰਦੇ ਮੈਂ ਸਪਾਉਣੀ ਨਹੀਂ। ਠੀਕ ਆ। ਫਿਰ ਤੁਸੀਂ ਬਾਲ ਕਟਾਤੇ ਉਹ ਤੋਂ ਬਾਅਦ ਉੱਥੋਂ? ਕਿਆ ਬਾਲ ਫਿਰ ਮੈਂ ਕਟਵਾਏ ਉਸ ਵੇਲੇ ਉਹਨਾਂ ਦਿਨਾਂ 'ਚ ਸਰਦਾਰਾਂ ਦਾ ਅਤੇ ਦੂਸਰਿਆਂ ਦਾ ਸਿਗਾ ਝਗੜਾ ਗਿਆ। ਕਦੋਂ ਕਟਾਏ ਤੁਸੀਂ ਬਾਲ? 84 'ਚ। 84 ਤੋਂ ਫਿਰ ਪਹਿਲਾਂ ਅਤੇ ਬਾਅਦ 'ਚ ਕਟਾਇਆ। ਉਹ ਫਿਰ 84 'ਚ ਤੁਸੀਂ ਇਹ ਬਾਲ ਕਟਾਏ ਹੋਣੇ ਜੀ? ਉਹ ਫਿਰ ਮੈਨੂੰ ਉਹ ਜਾਣੀ ਮੈਂ ਗਿਆ ਉੱਥੇ ਸਾਡੇ ਅਸੀਂ ਰਹਿੰਦੇ ਸੀਗੇ। ਤੁਹਾਡੇ ਨਾਲ
ਤੇ ਸਕੂਨ ਤਾਂ ਮਿਲਿਆ ਨਹੀਂ ਲਾਈਫ ਦੇ ਵਿੱਚ ਫਿਰ? ਹਾਂ ਸਕੂਨ ਮਿਲਿਆ ਨਹੀਂ। 47 ਤੇ 84 ਦੋਨੋਂ ਦੋਨੋਂ ਸਾਲ ਜਿਹੜੇ ਆ ਨਾ ਬਹੁਤ ਡੇਂਜਰਸ ਸਾਲ ਆ ਪੰਜਾਬ ਲਈ। ਦੇਖੋ ਜੀ 84 ਤਾਂ ਮੈਂ ਜਾਣੀ 12 ਕਲੋਨੀ ਦਾ ਉਸ ਵੇਲੇ ਜਨਰਲ ਸੈਕਟਰੀ ਸੀਗਾ। ਅੱਛਾ ਜੀ, ਮੈਂ 10ਵੀਂ 'ਚ ਪੜ੍ਹਦਾ ਸੀ ਉਦੋਂ। ਮੈਂ ਆਪਣੀ ਕਲੋਨੀ 'ਚ ਸਾਰੇ ਆਦਮੀ ਇੱਦਾਂ ਸੀ, ਮੈਂ ਕਿਹਾ ਵੀ ਤੁਸੀਂ ਸਾਰੇ ਘੁੰਮੋ, ਪੁਲਿਸ ਨੂੰ ਬੁਲਾਇਆ ਸੀ ਵੀ ਕੋਈ ਵੀ ਕਿੱਥੇ ਕਿਸੇ ਨੂੰ ਜਾਣੀ ਹੋਣਾ ਨਹੀਂ ਚਾਹੀਦਾ। ਅੱਛਾ ਫਿਰ ਇਹ ਵੀ ਇਹੀ ਗੱਲ ਹੋਈ ਕਿ ਸਾਡੀਆਂ ਕਲੋਨੀਆਂ 'ਚ ਜਿੱਥੇ ਸਾਡਾ ਅਸੀਂ ਨਹੀਂ ਕੋਈ ਜਾਣੀ ਇੰਸੀਡੈਂਟ ਹੋਇਆ ਸਰ। ਅੱਛਾ, ਅਤੇ ਹੁਣ ਤੁਹਾਨੂੰ ਪਿਛਲਾ ਪਿੰਡ ਯਾਦ ਆਉਂਦਾ ਕਦੇ? ਠਾਠ ਚੱਕ ਯਾਦ ਤਾਂ ਆਉਂਦਾ ਪਰ ਹੁਣ ਤਾਂ ਯਾਦ ਹੀ ਆ ਬਸ। ਨਹੀਂ ਕਦੇ ਜਾਣ ਨੂੰ ਜੀ ਕੀਤਾ? ਜਾਣ ਨੂੰ ਯਾਦ ਕੀਤਾ ਪਰ ਹੁਣ ਉੱਥੇ ਹੈ ਹੀ ਕੋਈ ਨਹੀਂ। ਸਾਰੇ ਹੀ ਉੱਥੇ, ਤੁਹਾਡੀ ਜਾਮਣਾ ਉੱਥੇ ਹੀ ਆ? ਨਾ ਉਹ ਤਾਂ ਹੈਗਾ ਜਾਮਣ ਤੁਹਾਡੀ ਉੱਥੇ ਹੀ ਆ ਜਿੱਥੇ ਤੁਸੀਂ ਜਾਮਣ ਖਾਧੇ। ਨਹੀਂ ਨਾ ਹੋਣੀ, ਤੁਸੀਂ ਖਾਧੇ ਜਾਮਣ ਕਦੇ ਉਸ ਦਰਖਤ ਤੋਂ? ਖਾਧੇ ਆ। ਅੱਛਾ, ਪਰ ਹੁਣ ਕਿੱਥੇ ਜਾਮਣਾ, ਉੱਥੇ ਰਹਿਣ ਦਿੰਦੇ ਆ ਜਿਹੜੇ? ਹੈਗੀਆਂ ਉੱਥੇ ਹੀ ਆ ਜੀ, ਉਹ ਦਰਖਤ ਲੱਗਾ ਤੁਹਾਡੇ ਅਵਗਤ ਮੰਗਲੇ ਵਾਲਾ। ਮੇਰੇ ਖਿਆਲ ਨਹੀਂ ਅਵਗਤ ਮੰਗਲੇ ਵਾਲਾ, ਜਿਹੜੇ ਸਾਡੇ ਘਰ ਪਿੰਡ ਦਾ। ਉਹ ਤੁਹਾਡਾ ਪਿੱਪਲ ਵੀ ਉੱਥੇ ਹੋਣਾ, ਤੁਹਾਡੇ ਪਿੰਡ ਦੇ ਲੋਕਾਂ ਨੇ ਨਾ ਲੱਭ ਲੈਣਾ ਤੁਹਾਨੂੰ। ਨਹੀਂ ਨਹੀਂ, ਹੁਣ ਨਹੀਂ ਉੱਥੇ ਮਿਲਣਾ। ਕਿਉਂਕਿ ਜਿਹੜੇ ਮੁਸਲਮਾਨ ਹਨ ਉਹਨਾਂ ਦਾ ਪਿੱਪਲ ਨੂੰ ਠੀਕ ਰੱਖਦੇ ਆ। ਹਾਂਜੀ, ਜਿਹੜੇ ਮੁਸਲਮਾਨ ਪਿੱਪਲ ਨੂੰ ਵੀ ਚੰਗਾ ਨਹੀਂ ਸਮਝਦੇ। ਅੱਛਾ ਜੀ, ਕਿਉਂਕਿ ਅਸੀਂ ਲੋਕ ਪੂਜਦੇ ਆ ਜਿਹੜੇ ਦੂਸਰੇ। ਹਾਂਜੀ, ਹਿੰਦੂ ਪੂਜਦੇ ਆ, ਬਾਕੀ ਉਹ ਨਹੀਂ ਨਾ ਕਰਦੇ। ਇਹ ਤਾਂ ਹੁਣ ਦੇਖੋ ਜੀ ਕੁਦਰਤੀ ਆ ਵੀ ਪਤਾ ਨਹੀਂ ਕਿਸੇ ਨੇ ਸ਼ਾਨ ਲੈ ਕੇ ਰੱਖ ਲਿਆ ਵਾ ਕਿ ਸ਼ਾਨ ਦੀ ਬਹੁਤ ਗਾੜੀ ਸੀ। ਪਰ ਜੇ ਤੁਸੀਂ ਹੁਣ ਜਾ ਕੇ ਚੱਕਰ ਮਾਰੋ, ਹੋ ਸਕਦਾ ਤੁਹਾਨੂੰ ਤੁਹਾਡਾ ਪਿੱਪਲ ਮਿਲ ਜਾਵੇ। ਦਿਲ ਬੜਾ ਕਰਦਾ ਹੈ ਨਾ, ਤੇ ਜਾਓ ਤਾਂ ਇੱਕ ਵਾਰੀ। ਦਿਲ ਕਰਦਾ, ਇੱਕ ਵਾਰੀ ਜਾਓ ਪਾਕਿਸਤਾਨ ਦਾ ਚੱਕਰ ਲਾ ਕੇ ਆਓ। ਹੁਣ ਅਸਲ 'ਚ ਥੋੜ੍ਹੀ ਜਿਹੀ ਹਿੰਮਤ ਟੁੱਟ ਗਈ, ਹੁਣ ਤਾਂ ਸਰਕਾਰ ਵੀ ਚੇਂਜ ਹੋ ਗਈ ਉੱਥੇ। ਨਹੀਂ ਕੋਈ, ਹੁਣ ਜੇ ਤਾਂ ਸਾਥੀ ਹੋਵੇ ਨਾ ਜਾਣੇ ਵਾਲਾ ਜਿਹੜਾ ਉੱਥੇ ਨੂੰ, ਹਾਂਜੀ ਫਿਰ ਤਾਂ ਨਹੀਂ ਨਾਲ ਚਲੇ ਜਾਵੇ। ਇਕੱਲਾ ਜਾਣੀ ਜਿਹੜਾ ਜਾਣਾ ਨਾ, ਆਪਣੇ ਨਾਲ ਮਲਕੀਤ ਸੋਹਪਾਲ ਹੋਣਾ ਨੂੰ ਨਾਲ ਲੈ ਲਓ। ਉਹ ਸਾਡੇ ਪਿੰਡ ਦੇ ਨਹੀਂ ਨਾ। ਹਾਂਜੀ, ਪਰ ਉਹ ਚੌਟ ਚੱਕ ਦੇ ਨਾਲ ਹੀ ਆ ਤੁਹਾਡਾ? ਆਹੋ। ਹਾਂਜੀ, ਤੁਹਾਡਾ ਪ੍ਰਾਹੁਣਾ ਜੀ? ਹਾਂਜੀ, ਸਾਡੇ ਭੈਣੇ ਸੀ। ਅੱਛਾ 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 ਅੱਛਾ, ਤੇ ਤੁਹਾਡਾ ਫਿਰ ਵਿਆਹ ਦੱਸੋ ਕਿੱਦਾਂ ਹੋਇਆ ਆਪਸ ਵਿੱਚ? ਸਾਡਾ ਤੁਹਾਡਾ ਇਹਨਾਂ ਦਾ ਪਿੰਡ ਕਿਹੜਾ ਸੀਗਾ ਉੱਥੇ ਪਾਕਿਸਤਾਨ 'ਚ? ਮਾਲਾ ਗੋਨੀਆ ਜੀ। ਮਾਲਾ ਗੋਨੀਆ, ਅੱਛਾ ਅੱਛਾ। ਪਿਤਾ ਜੀ ਨੇ ਸਾਨੂੰ 8 ਸਾਲ ਦੇ ਲਈ, ਮੈਂ 8 ਸਾਲ ਦੀ ਸੀ, ਪਤਾ ਨਹੀਂ ਕਿੰਨੇ। ਅੱਛਾ ਜੀ, ਮੰਗਣੀ ਚੜ ਗਏ, ਆਪੇ ਕਰਿਆ। ਅੱਛਾ, ਮੰਗਣੀ ਤੁਹਾਡੀ ਉੱਥੇ ਹੋ ਗਈ ਸੀਗੀ? ਮੰਗਣੀ ਉੱਥੇ ਹੋ ਗਈ ਜਦੋਂ ਪੀਪੇ ਦੇਖ ਕੇ ਘੇਰਦੇ ਤੁਹਾਡੇ ਘਰ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਕੋਈ ਤੁਹਾਨੂੰ, ਤੁਸੀਂ ਆਪਣੇ ਪਿੰਡ ਵਾਲਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਆ? ਚੌਟ ਚੱਕ ਠਾਠ ਚੱਕ ਵਾਲਿਆਂ ਨੂੰ, ਠਾਠ ਚੱਕ ਵਾਲਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ? ਹਾਂਜੀ, ਜੇ ਕੋਈ ਹੁਣ ਹੋਵੇ ਔਰ ਜੇ ਕੋਈ ਜਾਣਦਾ ਹੋਵੇ। ਹਾਂਜੀ, ਜਿਹੜੇ ਰਾਈ ਹੈਗੇ ਨਾ ਉੱਥੇ ਹੀ ਹੋਣੇ ਆ। ਪਰ ਜੇ ਉਹ ਜਾਣਦੇ ਹੁਣ, ਜੇ ਮੈਨੂੰ ਪਰਦੇਸੀ ਕਰਕੇ ਜਾਣਦੇ ਹੁਣ। ਉੱਥੇ ਵੀ ਤੁਹਾਨੂੰ ਪਰਦੇਸੀ ਕਰਕੇ ਜਾਣਦੇ ਸੀ? ਉੱਥੇ ਮੇਰਾ ਨਾਮ ਸਵਰਨ ਸੀਗਾ, ਸਵਰਨ ਦਾਸ। ਅੱਛਾ ਜੀ, ਤੇ ਜੇ ਜਾਣਦੇ ਹੁਣ, ਆਰਾਮ ਸਿੰਘ ਦਾ ਮੈਂ ਲੜਕਾ। ਹਾਂਜੀ, ਤੇ ਜੇ ਕੋਈ ਜਾਣਦਾ ਹੋਵੇ, ਹਾਂਜੀ, ਤਾਂ ਕਿਤੇ ਟੈਲੀਫੋਨ ਕਰ ਲਵੇ ਨਾ। ਹਾਂਜੀ, ਤਾਂ ਮੈਂ ਇੱਕ ਵਾਰੀ ਜਾਣੀ ਜਾ ਕੇ ਦੇਖ ਆਵਾਂ। ਹਾਂਜੀ, ਬੜਾ ਦਿਲ ਕਰਦਾ। ਤੁਹਾਡਾ ਮੈਂ ਨੰਬਰ ਦੇ ਦੂੰਗਾ ਉਹਨਾਂ ਨੂੰ ਸਾਰਿਆਂ ਨੂੰ, ਤੇ ਫਿਰ ਉਹ ਤੁਹਾਨੂੰ ਤੁਹਾਡੇ ਨਾਲ ਗੱਲਬਾਤ ਕਰਨਗੇ ਜ਼ਰੂਰ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਮਲਕੀਤ ਸੋਹਪਾਲ ਹੋਣਾ ਨਾਲ ਵੀ ਗੱਲਬਾਤ ਹੋਈ ਆ। ਹਾਂਜੀ, ਉਹਨਾਂ ਦੀ ਰਿਕੁਐਸਟ 'ਤੇ ਉਹਨਾਂ ਨੇ ਉੱਥੋਂ ਵੀਡੀਓ ਬਣਾਈ ਆ ਇੱਕ ਤੁਹਾਡੇ ਸਕੂਲ ਦੀ, ਬੰਗਲਾ ਵਗਤ ਦੀ। ਹਾਂ ਹਾਂ, ਉਹ ਦੇਸੀ ਇਨਫੋਟੇਨਰ ਵਾਲੇ ਆ ਆਪਣੇ ਖਿਆਮ ਚੌਹਾਨ ਹੋਣੀ, ਉਹਨਾਂ ਨੇ ਉਹ ਪਾਈ ਸੀਗੀ ਵੀਡੀਓ। ਹਾਂਜੀ, ਬਹੁਤ ਵਧੀਆ ਉਹਨਾਂ ਦਾ ਲੱਗਿਆ ਕੰਮ। ਅਵਾਗਤ ਮੰਗਲੇ ਦੇ ਜੀ, ਮੈਂ ਸਾਈਕਲ 'ਤੇ ਜਾਂਦਾ ਸੀ। ਅੱਛਾ ਜੀ, ਸਾਈਕਲ ਸੀਗਾ ਤੁਹਾਡੇ ਕੋਲ? ਸਾਈਕਲ ਸੀਗਾ ਜੀ, ਉਹਦਾ ਤਾਂ ਤੁਹਾਡੇ ਕੋਲ ਸੀ। ਅੱਛਾ ਜੀ, ਕਾਠੀ ਲਾਈ ਅਸੀਂ। ਅੱਛਾ ਜੀ, ਕਾਠੀ ਲਾਈ ਅਸੀਂ ਤੇ ਉਹਦੇ ਉੱਪਰ ਕੱਪੜਾ ਬੰਨ ਕੇ ਨਾ। ਅੱਛਾ ਅੱਛਾ, ਤਾਂ ਸਾਈਕਲ 'ਤੇ ਜਾਣਾ। ਅੱਛਾ, ਸਾਈਕਲ 'ਤੇ ਆਉਣਾ। ਅੱਛਾ, ਤੁਹਾਡੇ ਤਾਂ ਫਿਰ ਟੌਰ ਬਹੁਤ ਹੋਣੀ ਤੁਹਾਡੀ ਤਾਂ। ਦੇਖੋ ਜੀ, ਸਾਡੇ ਵਿਛਦੀ ਵੀ ਸੀ ਪਿੰਡਾਂ ਦੇ ਵਿੱਚ। ਹਾਂਜੀ, ਨਹੀਂ ਤਾਂ ਸਾਡੇ ਨਾਲ ਇੱਕ ਪਿੰਡ ਦੇ, ਹਾਂਜੀ, ਸੂਆ ਸੀ ਜਿਹੜੇ ਅੱਗੇ ਅਹਿਮਦਾਬਾਦ ਬੰਗਲੇ ਨੂੰ ਨਹਿਰ ਜੀ ਜਾਂਦੀ ਸੀ। ਹਾਂਜੀ, ਉਹਦੇ ਉਹ ਫਿਰ ਪਟੜੀ, ਉਹ ਚੰਗੀ ਪਟੜੀ ਸੀ ਜਾਣੀ। ਅੱਛਾ ਜੀ, ਉੱਥੋਂ ਦੀ ਫਿਰ ਅਸੀਂ ਸਾਈਕਲ ਉੱਪਰ ਦੀ ਪਾ ਲੈਣਾ। ਹਾਂਜੀ, ਫਿਰ ਸਿੱਧਾ ਆਵਾਗਤ ਬੰਗਲੇ ਚਲੇ ਜਾਣਾ। ਅੱਛਾ ਅੱਛਾ ਅੱਛਾ, ਨਹੀਂ ਤਾਂ ਇੱਧਰ ਗਿੱਦੜ ਪਿੰਡੀ ਵਿੱਚਦੀ। ਅੱਛਾ ਜੀ, ਵਿੱਚਦੀ ਨਿਕਲ ਕੇ। ਅੱਛਾ ਜੀ, ਉਹ ਵੀ ਜਾ ਹੋ ਜਾਂਦਾ ਸੀ ਪਿੰਡਾਂ ਵਿੱਚਦੀ। ਅੱਛਾ ਅੱਛਾ, ਪਰ ਮੈਂ ਜ਼ਿਆਦਾਤਰ ਇੱਧਰ ਦੀ ਰਸਤਾ ਪਕੜਿਆ ਸੀਗਾ। ਉਦੋਂ ਤੁਸੀਂ ਕੇਸ ਰੱਖੇ ਹੋ ਸੀਗੇ ਉੱਥੇ? ਮੈਂ ਕੇਸ ਨਹੀਂ ਰੱਖੇ ਸੀ, ਨਹੀਂ ਸੀ। ਅੱਛਾ ਜੀ, ਦੋਸਤ ਵਗੈਰਾ ਕਹਿੰਦੇ ਯਾਰ ਪਰਦੇਸੀ,
ਸੋਹਣਾ ਲੱਗਦਾ। ਉਹ ਕਹਿੰਦਾ ਤੂੰ ਜੇ ਯਾਰ ਸਰਦਾਰ ਤੂੰ ਕਿਤੇ ਕੇਸ ਰੱਖਾਂ ਤੇਰੀ ਤਾਂ ਤੇਰੀ ਤਾਂ ਜਾਣੀ ਕੀ ਪਰਸਨੈਲਿਟੀ ਬਣ ਜਾਵੇ ਨਾ। ਉਦਾਂ ਮੈਂ ਇੱਕ ਗੱਲ ਦੱਸਦਾ ਕਿ ਮੈਂ ਜਦੋਂ ਸਰਦਾਰ ਬਣ ਗਿਆ ਪਰਸਨੈਲਿਟੀ ਤਾਂ ਮੇਰੀ ਬਣ ਗਈ ਸੀ। ਅੱਛਾ ਅੱਛਾ ਜੀ। ਕਿ ਮੇਰੀ ਪੱਗ ਵੀ ਮੈਂ ਨੋਕ, ਪਰ ਹੁਣ ਵੀ ਤੁਹਾਡਾ ਰੋਹਬ ਬਹੁਤ ਆ ਜੀ। ਪੱਗ ਮੈਂ ਨੋਕ ਵੀ ਬੰਨਣੀ ਐ ਨੂੰ ਮੁੱਛਾਂ ਨੂੰ ਤਾ ਤੂੰ ਦੇ ਕੇ। ਨਹੀਂ ਮੁੱਛਾਂ ਤਾਂ ਤੁਹਾਡੇ ਹੁਣ ਵੀ ਫੇਮਸ ਆ ਜੀ ਇੱਥੇ। ਹੁਣ ਚਾਹ ਬਣਾ ਦੇ, ਪਹਿਲਾਂ ਪਹਿਲਾਂ ਪਾਣੀ ਭਰਾਇਆ ਸੀ। ਹਾਂਜੀ ਹਾਂਜੀ। ਅੱਛਾ ਅੰਕਲ ਜੀ ਇੱਕ ਗੱਲ ਦੱਸਿਓ ਹੁਣ ਤੁਹਾਡੀ, ਆਪਾਂ ਹੁਣ ਗੱਲ ਨੂੰ ਫਿਨਿਸ਼ ਕਰਦੇ ਤੁਹਾਡੇ ਨਾਲ। ਹਾਂਜੀ ਹਾਂਜੀ। ਕੋਈ ਇੱਕ ਤਾਂ ਕਵਿਤਾ ਕੁਵਿਤਾ ਕੋਈ ਆਪਣੀ ਸੁਣਾ ਦਿਓ ਇੱਕ ਅੱਧੀ ਕੋਈ, ਜਿਹਦਾ ਕੋਈ ਯਾਦ ਆ ਤੁਹਾਨੂੰ ਜਵਾਨੀ, ਕਿਉਂਕਿ ਤੁਹਾਡਾ ਤਖੱਲਸ ਪਰਦੇਸੀ ਆ ਨਾ, ਤੁਸੀਂ ਪਰਦੇਸੀ ਹੋਏ ਆ। ਪਹਿਲਾਂ ਤੁਸੀਂ 47 'ਚ ਪਰਦੇਸੀ ਹੋਏ, ਫਿਰ 84 'ਚ ਹੋਏ, ਅਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਕੈਨੇਡਾ ਆ ਗਏ ਫਿਰ ਤਾਂ ਪੱਕੇ ਪਰਦੇਸੀ ਹੋ ਗਏ। ਮੈਂ ਕਰਵਾਈ ਪਹਿਲਾਂ ਦੱਸਦਾ ਜਿਹੜੀ ਯਾਦ ਆ। ਹਾਂਜੀ ਆਹ ਜਿਹੜੀ ਤੁਹਾਡੀ ਜੇਬ 'ਚ ਪਾਈ ਸੀ ਨਾ ਬਣਾ ਕੇ, ਕੀ ਉਹਨੇ ਦੂਏ ਨੇ ਮੇਰ ਚੰਦ ਨੇ ਇਹ ਸੁਣਾ ਜਿੱਦਾਂ ਮਰਜ਼ੀ ਕਰ ਲੋ ਜੀ, ਚਾਹ ਬਣਾਉਣੀ ਚਾਹ ਬਣਾ ਲੋ, ਖਰਬੂਜਾ ਕੱਢਣਾ ਖਰਬੂਜਾ ਕੱਟ ਲੋ, ਨਹੀਂ ਦੋਨੋਂ ਹੀ ਚੀਜ਼ਾਂ ਕਰ। ਹਾਂਜੀ ਆਹ ਤਾਂ ਮੈਂ ਲਿਖਿਆ ਸੀ ਗੁਰੂ ਗ੍ਰੰਥ ਸਾਹਿਬ ਦਾ ਵੀ ਜਾਣਕੀ ਮੰਗੀ। ਕਵਿਤਾ ਸੁਣਾਓ ਜੀ ਤੁਸੀਂ ਆਪਣੀ। ਕਰਵਾਈ ਜ਼ਿੰਦਗੀ ਵਿੱਚ ਜੋਸ਼ ਹੋਣਾ ਚਾਹੀਦਾ, ਜੋਸ਼ ਦੇ ਨਾਲ ਹੋਸ਼ ਹੋਣਾ ਚਾਹੀਦਾ, ਰੱਬ ਤੋਂ ਵੀ ਡਰਨ ਦੀ ਲੋੜ ਨਹੀਂ, ਪਰ ਆਦਮੀ ਨਿਰਦੋਸ਼ ਹੋਣਾ ਚਾਹੀਦਾ, ਔਨੈਸਟ ਬੰਦਾ ਹੋਣਾ ਚਾਹੀਦਾ। ਜ਼ਿੰਦਗੀ ਮਜਬੂਰ ਹੁੰਦੀ ਜਾ ਰਹੀ, ਖੁਦ ਤੋਂ ਮੈਂ ਦੂਰ ਹੁੰਦੀ ਜਾ ਰਹੀ, ਨੈਣ ਮੇਰੇ ਰੋਸ਼ਨ ਨੂੰ ਪਾਲਦੇ, ਰੋਸ਼ਨੀ ਹੈ ਦੂਰ ਹੁੰਦੀ ਜਾ ਰਹੀ। ਪਿਆਰ ਅੱਜ ਕੱਲ੍ਹ ਲੋਕਾਂ ਦਾ, ਕਿਉਂਕਿ ਮੈਂ ਲੋਕਾਂ ਨੂੰ ਪਿਆਰ 'ਚ ਦੇਖਣਾ ਚਾਹੁੰਦਾ। ਜ਼ਿੰਦਗੀ ਮਜਬੂਰ ਹੁੰਦੀ ਜਾ ਰਹੀ, ਖੁਦ ਤੋਂ ਮੈਂ ਦੂਰ ਹੁੰਦੀ ਜਾ ਰਹੀ, ਨੈਣ ਮੇਰੇ ਰੋਸ਼ਨੀ ਨੂੰ ਪਾਲਦੇ, ਉਹ ਰੋਸ਼ਨੀ ਜਿਹੜੀ ਪਿਆਰਾ ਪਿਆਰ ਮਾਂ ਆਪਣੇ ਸਾਰੇ ਪਿਆਰ ਬਣਿਆ ਰਹੇ, ਨੈਣ ਮੇਰੇ ਰੋਸ਼ਨੀ ਨੂੰ ਪਾਲਦੇ, ਪਰ ਰੋਸ਼ਨੀ ਹੈ ਦੂਰ ਹੁੰਦੀ ਜਾ ਰਹੀ। ਹੁਣ ਅੱਜ ਕੱਲ੍ਹ ਪਿਆਰ ਨਹੀਂ ਰਿਹਾ ਦੁਨੀਆਂ 'ਚ, ਖੁਦਗਰਜ਼ੀ ਜ਼ਿਆਦਾ ਆ ਗਈ ਹੈ, ਬਸ ਸਮਾਂ ਘੱਟ ਆ ਲੋਕਾਂ ਕੋਲ। ਜੇ ਸਮਾਂ ਵੀ ਹੈ ਮਤਲਬ ਵੀ ਜ਼ਿਆਦਾ ਹੋਵੇ। ਹਾਂਜੀ ਹਾਂਜੀ। ਯਾਨੀ ਸੋਸ਼ਲੀ ਘੱਟ ਹੋਵੇ। ਹਾਂਜੀ ਹਾਂਜੀ। ਅਸਾਂ ਕੌਮ ਲਈ, ਸਾਨੂੰ ਦੇਸ਼ ਲਈ ਕੁਝ ਕਰੀਏ। ਕੌਮ ਤੋਂ ਕੀ ਮਤਲਬ ਆ ਤੁਹਾਡਾ ਬਈ? ਕੌਮ ਤੋਂ ਮਤਲਬ ਇਹ ਆ ਵੀ ਜਿਹੜੀ ਸਾਨੂੰ ਆਪਸ ਵਿੱਚ ਹੀ ਪਿਆਰ ਨਾਲ ਰਹਿਣਾ ਚਾਹੀਦਾ। ਹਾਂਜੀ। ਕਮ ਸੇ ਕਮ ਅਸੀਂ ਗੁਰਬਾਣੀ ਨੂੰ ਬਣੀਏ। ਹਾਂਜੀ। ਫਿਰ ਆਪਾਂ ਇਕੱਠੇ ਹੋਈਏ। ਹਾਂਜੀ। ਏਕਤਾ ਹੋਏਗੀ। ਹਾਂਜੀ। ਏਕਤਾ ਹੋਏਗੀ ਤੇ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹੇਗਾ। ਹਾਂਜੀ। ਕਿਉਂਕਿ ਪਤਾ ਅਸੀਂ 10 ਆਦਮੀ ਆ। ਹਾਂਜੀ। ਸਾਨੂੰ ਕੋਈ ਐਵੇਂ ਨਹੀਂ ਆ ਕੇ ਡਰਾ ਸਕਦਾ। ਇਹ ਏਕਤਾ ਹੀ ਹੈ। ਹਾਂਜੀ। ਏਕਤਾ ਵੀ ਅਸੀਂ ਸਭ ਕੁਝ ਕਰ ਸਕਦੇ ਹਾਂ, ਇਕੱਲਾ ਇਕੱਲਾ ਨਹੀਂ ਅਸੀਂ ਕੁਛ ਵੀ ਕਰ ਸਕਦੇ। ਆਪਣੇ ਠਾਠ ਚੱਕ ਵਾਲਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ? ਠਾਠ ਚੱਕ ਦੇ ਵਿੱਚ ਤਾਂ ਹੁਣ ਸਾਡੇ ਵਿਚਾਰੇ 2-4 ਆਏ ਸੀਗੇ, ਸਾਡੇ ਦੋਸਤ ਅਸੀਂ ਛੋਟੇ ਸੀ, ਉਹਨਾਂ ਦੀਆਂ ਗਹਾਣੀਆਂ, ਉਹਨਾਂ ਦੀਆਂ ਆਲ ਔਲਾਦਾਂ ਆ ਸਭ ਉੱਥੇ ਕੈਂਪ ਬੈਠੇ ਹੋਣੇ ਆ। ਮੈਂ ਤਾਂ ਦੇਖੋ ਜੀ ਉਹਨਾਂ ਨੂੰ ਵੇਖ ਕੇ ਮੈਂ ਵੀ 1947 'ਚ ਆਇਆ, ਮੇਰਾ ਨਾਂ ਪਰਦੇਸੀ ਸੀ, ਸਵਰਨ ਪਰਦੇਸੀ। ਹਾਂਜੀ। ਅਸੀਂ ਸਾਡੇ ਸ਼ਾਇਦ ਅਜੇ ਵੀ ਪਿੱਪਲ ਹੈਗਾ। ਹਾਂਜੀ। ਜਿਹੜਾ ਕਿ ਅਭਗਤ ਬੰਗਲੇ ਤੋਂ ਆਉਂਦਾ ਸੀ, ਛੱਪੜ ਸੀ ਉੱਪਰ। ਅੱਛਾ ਜੀ। ਨਾਲ ਬਾਗ ਸੀਗਾ, ਉਦੋਂ ਪਿੰਡ ਸੀ ਸਾਡਾ ਜਿਹੜੇ ਮਹੱਲੇ ਦਾ। ਹਾਂਜੀ। ਰਵਿਦਾਸ ਮਹੱਲਾ। ਅੱਛਾ ਜੀ। ਉੱਥੇ ਮੈਂ ਰਹਿੰਦਾ ਸੀ। ਅੱਛਾ ਜੀ। ਔਰ ਜੇ ਕੋਈ ਜਾਣੀ ਹੁਣ ਉੱਥੇ ਹੋਵੇ। ਹਾਂਜੀ। ਤਾਂ ਮੈਂ ਹੁਣ ਇਸ ਵੇਲੇ ਤਾਂ ਕੈਨੇਡਾ 'ਚ ਆ ਗਿਆ। ਹਾਂਜੀ। ਤੁਸੀਂ ਵੈਨਕੂਵਰ 'ਚ ਬੈਠੇ ਇੱਥੇ? ਮੈਂ ਵੈਨਕੂਵਰ ਇਸ ਵੇਲੇ ਬੈਠਾ ਹਾਂ। ਹਾਂਜੀ। ਅਤੇ ਤੁਸੀਂ ਮੇਰਾ ਟੈਲੀਫੋਨ ਨੰਬਰ ਹੈਗਾ 604। ਹਾਂਜੀ। 588। ਹਾਂਜੀ। 9689। ਠੀਕ ਆ ਜੀ। ਕੈਨੇਡਾ ਦਾ ਇਹਦੇ ਨਾਲ ਕੋਡ ਜਿਹੜਾ ਲੱਗੇਗਾ ਇੱਥੋਂ। ਹਾਂਜੀ। ਉਹ ਦੇਖੋ ਅਤੇ ਟੈਲੀਫੋਨ ਤੁਸੀਂ ਕਰਕੇ ਕਰਦੇ ਹੋ ਕਿਤੇ। ਹਾਂਜੀ। ਗੱਲਬਾਤ ਹੋਵੇ ਤਾਂ ਮੈਨੂੰ ਬੜੀ ਖੁਸ਼ੀ ਹੋਏਗੀ। ਹਾਂਜੀ ਹਾਂਜੀ। ਫਿਰ ਮਿਲਣ ਦੀ ਵੀ ਕੋਸ਼ਿਸ਼ ਕਰਾਂਗੇ। ਹਾਂਜੀ। ਕਿਉਂਕਿ ਦਿਲ ਕਰਦਾ ਵੀ ਮਿਲੀ ਅਸੀਂ। ਹਾਂਜੀ। ਪਰ ਹੁਣ ਦੇਰ ਹੋ ਗਈ, ਵਿਛੜ ਗਏ ਜ਼ਿਆਦਾ। ਹਾਂਜੀ। ਹੁਣ ਆ ਗਿਆ ਉੱਥੇ ਇਮਰਾਨ ਖਾਨ, ਕਹਿੰਦੇ ਬਣੂਗਾ ਨਵਾਂ ਪਾਕਿਸਤਾਨ। ਇਮਰਾਨ ਖਾਨ ਬਣ ਰਿਹਾ ਪ੍ਰਾਈਮ ਮਿਨਿਸਟਰ। ਹਾਂਜੀ ਹਾਂਜੀ ਹਾਂਜੀ। ਕਿਤੇ ਬਾਕੀਆਂ ਨੂੰ ਕਲੀਨ ਬੋਲਡ ਨਾ ਕਰ ਦੇਵੇ। ਹਾਂਜੀ ਹਾਂਜੀ। ਚਲੋ ਠੀਕ ਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ। ਹਾਂਜੀ।
ਤੇ ਤੁਸੀਂ ਪਹਿਲਾਂ ਤਾਂ ਖੁਸ਼ੀ ਹੋਈ ਕਿ ਤੁਸੀਂ ਆਏ ਚਰਨ ਪਾਏ, ਫਿਰ ਤੁਸੀਂ ਆ ਜਿਹੜਾ ਮੇਰੇ ਥੋੜ੍ਹਾ ਬਹੁਤਾ ਪੁੱਛਿਆ, ਇਹਦੇ ਨਾਲ ਮੈਂ ਹੋਰ ਵੀ ਖੁਸ਼ੀ ਹੋਈ ਕਿਉਂਕਿ ਮੇਰਾ ਦਿਲ ਜਿਹੜਾ ਸੀ ਨਾ ਮੇਰੇ ਦਿਲ ਵਿੱਚ ਤੁਹਾਡੇ ਦਿਲ ਦੀਆਂ ਗੱਲਾਂ ਅੱਜ ਕਢਾਣੀ ਸੀ ਸਾਰੀਆਂ। ਮੈਂ ਹਲਕਿਆ, ਮੇਰਾ ਦਿਲ ਹਲਕਾ ਹੋਇਆ। ਹਾਂਜੀ, ਐਵੇਂ ਦਿਲ ਦਿਲ ਦੇ ਵਿੱਚ ਕੁੜੀ ਜਾਂਦੀਆਂ ਸੀ। ਹਾਂਜੀ ਹਾਂਜੀ, ਬਹੁਤ ਤੁਹਾਡੇ ਕਿਰਪਾ ਹੋਈ ਹੈ। ਹਾਂਜੀ ਹਾਂਜੀ, ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਬਹੁਤ ਬਹੁਤ ਤੁਹਾਡਾ ਧੰਨਵਾਦ ਅੰਕਲ ਜੀ, ਤੁਹਾਡੇ ਤੋਂ ਅਸੀਂ ਬੜੀ ਸੇਧ ਲੈਂਦੇ ਹਾਂ ਜੀ। ਤੁਸੀਂ ਕਾਫੀ ਵਧੀਆ ਗੱਲਾਂ ਕੀਤੀਆਂ, ਅਤੇ ਜਿਹੜੇ ਸਾਡੇ ਠਾਠ ਚੱਕ ਵਾਲੇ ਸੁਣਨ ਵਾਲੇ ਹਨ, ਉਹ ਵੀ ਦੇਖਣ ਵਾਲੇ ਹਨ, ਉਹ ਵੀ ਇਸ ਤੋਂ ਦੇਖਣਗੇ ਅਤੇ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਨਗੇ। ਅਤੇ ਮੈਂ ਤੁਹਾਡਾ ਫੋਨ ਨੰਬਰ ਵੀ ਪੋਸਟ ਕਰ ਦੂੰਗਾ। ਅਤੇ ਬਹੁਤ ਬਹੁਤ ਜੀ ਤੁਹਾਡਾ ਧੰਨਵਾਦ। ਬਹੁਤ ਬਹੁਤ ਜੀ ਤੁਹਾਡਾ ਧੰਨਵਾਦ। ਧੰਨਵਾਦ ਉਸ ਮਾਲਕ ਦਾ। ਹਾਂਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਏ। ਤੁਸੀਂ ਇੰਨੀ ਜਾਣੀ ਇੱਛਾ ਯਾਦ ਕੀਤੀ ਕਿ ਮੈਂ ਜਾ ਕੇ ਪਤਾ ਕਰਾਂ। ਹਾਂਜੀ, ਥੋੜ੍ਹੀ ਕਿਤੇ ਕਿ ਕਰਵਾਉਣੀ ਆ। ਹਾਂਜੀ, ਬਹੁਤ ਵਧੀਆ। ਮੈਂ ਤੁਹਾਡੇ ਨਾ ਮੰਮੀ ਡੈਡੀ ਹੁਣਾਂ ਦੇ ਜਿਹੜੇ ਪਿਕਚਰ ਆ, ਉਹ ਵੀ ਮੈਂ ਵਿੱਚ ਲੈਂਦਾ। ਅੱਛਾ ਜੀ, ਅਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਖਤਮ ਕਰਦੇ ਹਾਂ। ਚੰਗਾ ਜੀ, ਫਿਰ ਬਹੁਤ ਇਹ ਤੁਹਾਡੀ ਮੈਰਿਜ ਦੀ ਹੈ ਜੀ? ਨਹੀਂ ਜੀ, ਮੈਰਿਜ ਤਾਂ ਬਹੁਤ ਦੇਰ ਬਾਅਦ ਦੀ। ਅੱਛਾ ਅੱਛਾ, ਠੀਕ ਹੈ। ਇਹ ਤਾਂ ਬੱਚੇ ਵੀ ਸੀ ਥੋੜੇ। ਅੱਛਾ ਜੀ, ਉਸ ਵੇਲੇ ਦੇਖੋ। ਠੀਕ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਬਹੁਤ ਬਹੁਤ ਬਹੁਤ।